जस टीवी देख रहे हो तुसी, मैं केपी सिंह टू द पॉइंट तुहाडा सब दा स्वागत करता है। राष्ट्रपति ने कैप्टन अमरिंदर सिंह नूं मिलन तो ना कर दित्ती है, जिहड़ा उन्होंने वफद लैके जाना सीगा। इह पंजाब सरकार ने दावा किया है कि असी तीन वार मिलन की कोशिश की पर सानूं ना कर दित्ते गए। इस सब दे विचाले पंजाब की सियासत विच बयानबाजियां तेज हो गई। आम आदमी पार्टी ने कह दिता कि कैप्टन अमरिंदर सिंह ने जाना तो प्रधानमंत्री के घर के बाहर बैठन, असी नाल चलांगे, ड्रामा ना करन ते किसानों नूं गुमराह करन की कोशिश ना करन, किसान अंदोलन खराब करन की कोशिश ना करन। श्रोमणी अकाली दल ने कह दिता कि यह फिक्स मैच खेडा जा रहा केंद्र दे नाल कैप्टन अमरिंदर सिंह वल्लों। इस सब दे विचाले बीजेपी की लाइन वक्री है, वह सारे नूं पता है। किसान अंदोलन का जिहड़ा संघर्ष है वह लगातार तेज हुंदा जा रहा। इस सब दे विचाले माल गड्डियां नहीं चल रही कि कोले का संकट है, होर खादा का संकट है, होर बड़े सारे सवाल है कि है पंजाब के अगे, पर वड्डा सवाल पंजाब की होंद है। तो असी सवाल एक पुछा कि राष्ट्रपति ना कैप्टन तुरे केड़े राह। वड्डा सवाल जिहड़ा इस डिबेट के रखा जाएगा, वड्डा सवाल असी यह रख रहे हैं, राजघाट तो राजनीति का किहड़ा रोड मैप तैयार कर चले कैप्टन। ये राजनीति नाल रिलेटड सवाल है, किसान का सवाल किड्डा वड्डा है, ये इस डिबेट में समझने की कोशिश करांगे। पैनल साडा मौजूद हैगा, उन्हां दा तारुफ करा रहे हैं, डॉक्टर पैरला गर्ग एक्टिविस्ट ने, इस इन्हां मुहिमां दे विच इन्हां अभियानां दे विच बहुत देर तो शमूलियत करते आए हैं, तो हुण वी इन्हां नूं इस बारे सब कुछ पता, तो संविधान की कहिंदा ते सियासत की कहिंदी उहनां समझने की कोशिश करांगे। मनप्रीत सिंह बनी संधू कांग्रेस दे बुला रहे हैं, वाइस चेयरमैन ने पंजाब एग्रो इंडस्ट्री कारपोरेशन लिमिटेड दे, ते बड़े चिरां बाद इन्हां नूं टीवी ते असी देख रहे हैं। पर सवाल यह हैगा कि कांग्रेस जिहड़ी लाइन ते चलती पई है वह सिर्फ राजनीति दिखा रही है जां किसानां दे हित विच कुछ कर रही है, ये बनी संधू समझ की कोशिश करांगे। कुलतार सिंह संधवा MLA ने, आम आदमी पार्टी के कोटपुरा तो विधायक ने कुलतार सिंह संधवा, वैसे जिहड़े हुण किसान विंग बनया आम आदमी पार्टी का उन्हें भी यह प्रधान है। कुलतार सिंह संधवा तुहाडा भी बहुत स्वागत है, बनी संधू तुहाडा भी बहुत स्वागत है, डॉक्टर गर्ग तुहाडा भी बहुत स्वागत है, तो दीवान अमित अरोड़ा भारतीय जनता पार्टी के बुला रहे हैं, तो अक्सर अखबारों में इन्हां दे बारे बहुत चीज़ां देखने मिलती हैं, इन्हां दे कालां भी देखने मिलते हैं। दीवान अमित अरोड़ा तो समझ की कोशिश करें कि पंजाब दे बछिंदे होण दे नाते केंद्र तक पंजाब BJP की गल कि पहुँच रही है, बाकी पार्टियां दा सानूं पता है कि नहीं पहुँचती पी है। दीवान अमित अरोड़ा जी तुहाडा बहुत स्वागत है सर। सब तो पहला सवाल मनप्रीत सिंह बनी संधू तुहानूं करना चाहूँगा। मनप्रीत सिंह बनी संधू, राजघाट दे उत्ते तुसीं इह धरना देण दा ऐलान कीता, ਤੁਹਾਡੀਆਂ ਵਿਰੋਧੀ ਧਿਰਾਂ ਇਹ ਕਹਿ ਰਹੀਆਂ ਕਿ ਤੁਸੀਂ ਹੁਣ ਡਰਾਮਾ ਕਰਨਾ ਬੰਦ ਕਰ ਦਿਓ। ਮਨਪ੍ਰੀਤ ਸਿੰਘ ਬਣੀ ਸੰਧੂ, ਪ੍ਰਧਾਨ ਮੰਤਰੀ ਦੇ ਨਿਵਾਸ ਅੱਗੇ ਕਿਉਂ ਨਹੀਂ ਜਾਂਦੇ ਪਏ ਤੁਸੀਂ? ਬਣੀ ਸੰਧੂ, ਇਸ ਦਾ ਕੀ ਜਵਾਬ ਕੀ ਦਿਓਗੇ ਤੁਸੀਂ? ਦੇਖੋ, ਮੈਂ ਬਾਕੀ ਪਾਰਟੀਆਂ ਕੀ ਕਹਿ ਰਹੀਆਂ ਨੇ ਮੈਂ ਉਹਨਾਂ ਦਾ ਜਵਾਬ ਦੇ ਦਿੰਦਾ ਹੈ। ਗੱਲ ਇਹ ਹੈ, ਐਵਰੀਥਿੰਗ ਹੈਜ਼ ਅ ਲੌਜੀਕਲ ਰੂਟ ਐਂਡ ਅ ਲੌਜੀਕਲ ਵੇ। ਕੋਈ ਸੈਂਸੀਬਲ ਗੱਲ ਕਰਨੀ ਹੁੰਦੀ ਹੈ ਤਾਂ ਉਹਦਾ ਸੈਂਸੀਬਲ ਰੂਟ ਹੀ ਹੁੰਦਾ। ਬਾਕੀ ਪਾਰਟੀਆਂ ਹੁਣ ਕਹਿਣ ਲੱਗ ਗਈਆਂ ਜੀ ਤੁਸੀਂ ਪ੍ਰਧਾਨ ਮੰਤਰੀ ਦੇ ਘਰ ਕਿਉਂ ਨਹੀਂ ਚੱਲੇ। ਗੱਲ ਇਹ ਹੈ, ਪੰਜਾਬ ਦੀ ਵਿਧਾਨ ਸਭਾ ਨੇ ਅੰਡਰ ਦੀ ਕਨਸਟੀਟਿਊਸ਼ਨ 254(2) ਦੇ ਤਹਿਤ ਜਿਹੜੇ ਬਿੱਲ ਪਾਸ ਕਰਕੇ ਭੇਜੇ ਨੇ, ਉਹਨਾਂ ਨੂੰ ਜੇ ਅਸੈਂਟ ਦੇਣੀ ਹੈ, ਪਰਮਿਸ਼ਨ ਦੇਣੀ ਹੈ, ਅਪਰੂਵਲ ਦੇਣੀ ਹੈ ਜਾਂ ਹੋਮ ਮਿਨਿਸਟਰੀ ਨੂੰ ਭੇਜਣਾ ਹੈ, ਉਹ ਸਾਰਾ ਕੰਮ ਦਾਇਤਵ ਜਿਹੜਾ ਹੈਗਾ ਉਹ ਰਾਸ਼ਟਰਪਤੀ ਜੀ ਦਾ ਹੈ। ਤੇ ਜੇ ਰਾਸ਼ਟਰਪਤੀ ਜੀ ਨੇ ਦੇਣੀ ਹੈਗੀ ਹੈ, ਅਪਰੂਵਲ ਦੇਣੀ ਹੈ ਜਾਂ ਰੈਫਰ ਕਰਨਾ ਹੈ, ਤੇ ਅਸੀਂ ਰਾਸ਼ਟਰਪਤੀ ਜੀ ਦੇ ਅੱਗੇ ਬੇਨਤੀ ਕਰਾਂਗੇ। ਪ੍ਰਧਾਨ ਮੰਤਰੀ ਜੀ ਨੇ ਤਾਂ ਕਰਨਾ ਸੀਗਾ, ਕਰ ਦਿੱਤਾ, ਉਹਨਾਂ ਦੇ ਹੱਥੋਂ ਤਾਂ ਨਿਕਲ ਚੁੱਕੀ ਹੈ ਖੇਡ, ਹੁਣ ਪ੍ਰੈਜ਼ੀਡੈਂਟ ਦੇ ਟੇਬਲ ਤੇ ਹੈਗੀ ਹੈ। ਤੇ ਜੇ ਪ੍ਰੈਜ਼ੀਡੈਂਟ ਨੇ ਕਰਨੀ ਹੈ ਤੇ ਅਸੀਂ ਪ੍ਰੈਜ਼ੀਡੈਂਟ ਦੇ ਅੱਗੇ ਬੇਨਤੀ ਕਰਾਂਗੇ ਨਾ ਜਾ ਕੇ, ਨਾ ਕਿ ਅਸੀਂ ਕਿਸੇ ਹੋਰ ਪਾਸੇ ਤੁਰੇ ਫਿਰਾਂਗੇ ਜਿਵੇਂ ਬਾਕੀ ਪਾਰਟੀਆਂ ਵਾਲੇ ਫਿਰੀ ਜਾਂਦੇ। ਠੀਕ ਹੈ ਬਣੀ ਸੰਧੂ, ਮੈਂ ਵਾਪਸ ਆਊਂਗਾ। ਦੀਵਾਨ ਅਮਿਤ ਅਰੋੜਾ ਸਰ, ਜਦੋਂ ਤੁਹਾਨੂੰ ਪਤਾ ਵੀ ਇੰਨਾ ਕੁਛ ਅੰਦੋਲਨ ਚੱਲ ਰਿਹਾ ਪੰਜਾਬ ਦੇ ਵਿੱਚ, ਦੀਵਾਨ ਅਮਿਤ ਅਰੋੜਾ ਜਦੋਂ ਸਵਾਲ ਸੱਤਾ ਧਿਰ ਤੋਂ ਲੈ ਕੇ ਪੰਜਾਬ ਦਾ ਹਰ ਬਛਿੰਦਾ ਚੁੱਕ ਰਿਹਾ ਕਿ ਪੰਜਾਬ ਦੀ ਹੋਂਦ ਦਾ ਸਵਾਲ ਹੈ, ਤੁਸੀਂ ਸਰ ਇੱਕ ਬੈਠਕ ਤੱਕ ਨਹੀਂ ਕਰਵਾ ਸਕਦੇ? ਦੀਵਾਨ ਅਮਿਤ ਅਰੋੜਾ ਜੀ, ਮੈਂ ਛੱਡੋ ਰਾਸ਼ਟਰਪਤੀ ਦਾ ਮੁੱਦਾ ਸਰ, ਮੈਂ ਸਿੰਪਲ ਸਵਾਲ ਕਰ ਰਿਹਾ ਦੀਵਾਨ ਅਮਿਤ ਅਰੋੜਾ, ਕਿਸਾਨ ਜਥੇਬੰਦੀਆਂ ਲਈ ਤੁਸੀਂ ਦਰਵਾਜ਼ੇ ਬੰਦ ਕਰਕੇ ਬੈਠੇ ਹੋ। ਦੇਖੋ ਜੀ, KP ਸਿੰਘ ਜੀ, ਜਿਹੜੀ ਗੱਲ ਸੰਧੂ ਸਾਹਿਬ ਕਹਿ ਰਹੇ ਆ ਜਾਂ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਪ੍ਰਧਾਨ ਮੰਤਰੀ ਜੀ ਵੱਲੋਂ ਕਿਸੇ ਤਰ੍ਹਾਂ ਦੇ ਕੋਈ ਦਰਵਾਜ਼ੇ ਬੰਦ ਨਹੀਂ। ਪਿਛਲੇ ਦਿਨੀ ਮੈਂਬਰ ਪਾਰਲੀਮੈਂਟ ਹੰਸਰਾਜ ਹੰਸ ਨੇ ਖੁੱਲ੍ਹੇਆਮ ਹਰ TV ਚੈਨਲ ਦੇ ਉੱਤੇ ਐਲਾਨ ਕੀਤਾ ਸੀ ਕਿ ਉਹ ਕਿਸਾਨ ਜਥੇਬੰਦੀਆਂ ਦੇ ਨਾਲ ਪ੍ਰਧਾਨ ਮੰਤਰੀ ਨਾਲ ਮੀਟਿੰਗ ਕਰਾਉਣ ਲਈ ਤਿਆਰ ਨੇ। ਲੇਕਿਨ
सब नू पता है कि बिहार का चुनाव चल रहा है, प्रधानमंत्री साहब ने 8 नवंबर नू फ्री होना और 8 नवंबर तो बाद ही जिहड़ा है वो जथेबंदियां नाल कोई बैठक हो सकती है, लेकिन किसान जथेबंदियां वालों कोई उपराला नहीं हो रहा क्योंकि किसान जथेबंदियां नहीं है, ये सिर्फ कांग्रेस के कार्यकर्ता ने जिहड़े अंदोलन कर रहे हैं, जिहड़े रेल पटरियां ते बैठे ने वह भी कांग्रेसी कार्यकर्ता ने। दीवाने अमित अरोड़ा जी ਤੁਸੀਂ ਸਿਆਸਤ ਨੂੰ ਜੋ ਮਰਜ਼ੀ ਕਹਿ ਲਓ ਸਰ, ਦਿਵਾਣਾ ਮਿਤਰੋੜਾ ਜੀ ਮੈਂ ਸਰ ਤੁਹਾਡਾ ਸਵਾਲ ਹੀ ਅੱਗੇ ਵਧਾਊਂਗਾ ਸਰ, ਤੁਹਾਡਾ ਸਵਾਲ ਹੀ ਅੱਗੇ ਵਧਾਊਂਗਾ ਦਿਵਾਣਾ ਮਿਤਰੋੜਾ ਜੀ, ਤੁਹਾਨੂੰ ਪੂਰਾ ਹੱਕ ਹੈ, ਤੁਸੀਂ ਆਪਣੀ ਗੱਲ ਰੱਖੋ। ਦਿਵਾਣਾ ਮਿਤਰੋੜਾ ਜੀ ਤੁਸੀਂ ਕਿਸਾਨਾਂ ਦਾ ਨਰਾਦਰ ਕਰ ਰਹੇ ਹੋ ਇਹ ਗੱਲ ਕਹਿ ਕੇ, ਪਹਿਲਾਂ ਤੁਸੀਂ ਉਹਨਾਂ ਨੂੰ ਵਿਚੋਲੇ ਕਹਿ ਕੇ ਸੰਬੋਧਨ ਕੀਤਾ, ਹੁਣ ਤੁਸੀਂ ਕਾਂਗਰਸ ਦੇ ਕਾਰਕੁਨ ਉਹਨਾਂ ਨੂੰ ਕਹਿ ਰਹੇ ਹੋ, ਸਰ ਐਡੇ ਵੱਡੇ ਕਾਂਗਰਸ ਦੇ ਕਾਰਕੁਨ ਹੈ ਸਰ, ਫਿਰ ਕਾਂਗਰਸ ਹੀ ਪੂਰੇ ਦੇਸ਼ ਵਿੱਚ ਰਾਜ ਕਰਦੀ ਨਾ, ਫਿਰ ਜਿਹੜੇ 20 ਸਟੇਟਾਂ ਦੇ ਵਿੱਚ ਕਿਸਾਨ ਬੈਠੇ ਉਹ ਕਾਂਗਰਸ ਦੇ ਕਾਰਕੁਨ ਹੈ, ਫਿਰ ਕਾਂਗਰਸ ਹਾਰਦੀ ਕਿਉਂ ਪਈ ਹੈ ਸਰ? ਸਿੰਘ ਜੀ ਮੈਂ ਤੁਹਾਡਾ ਜਵਾਬ ਦੇ ਰਿਹਾ, ਮੈਂ ਤੁਹਾਡਾ ਦੇਖੋ ਰਾਜਘਾਟ ਦੇ ਵਿੱਚ ਇਹਨਾਂ ਨੇ ਪਹਿਲੇ ਐਲਾਨ ਕੀਤਾ ਜੀ ਅਸੀਂ 4 ਮਾਰਚ ਨੂੰ ਅਸੀਂ ਉੱਥੇ ਮਾਰਚ ਕੱਢਾਂਗੇ ਜੇ ਰਾਸ਼ਟਰਪਤੀ ਨਾ ਮਿਲੂਗਾ, ਸਾਡੇ ਨਾਲ ਆਮ ਆਦਮੀ ਪਾਰਟੀ ਹੋਊਗੀ, ਸਾਡੇ ਨਾਲ ਅਕਾਲੀ ਦਲ ਹੋਊਗਾ, ਸਾਡੇ ਨਾਲ ਸਾਰਾ ਵਿਪਕਸ਼ ਹੋਊਗਾ ਅਤੇ ਕਿਸਾਨ ਜਥੇਬੰਦੀਆਂ ਵੀ ਹੋਣਗੀਆਂ। ਔਰ ਇਹਨਾਂ ਨੇ ਇਹ ਵੀ ਐਲਾਨ ਕੀਤਾ ਸੀ ਕਿ ਪੂਰੇ ਦੇਸ਼ ਦੀਆਂ 500 ਕਿਸਾਨ ਜਥੇਬੰਦੀਆਂ ਹੋਣਗੀਆਂ। ਅੱਜ ਕੀ ਹਾਲਤ ਹੈ ਕੈਪਟਨ ਸਾਹਿਬ ਦੀ? ਨਾ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਖੜੀ ਹੈ, ਨਾ ਅਕਾਲੀ ਦਲ ਉਹਨਾਂ ਦੇ ਨਾਲ ਖੜਾ, ਔਰ ਜਥੇਬੰਦੀਆਂ ਪੂਰੇ ਹਿੰਦੁਸਤਾਨ ਦੀਆਂ ਤਾਂ ਕੀ ਪੰਜਾਬ ਦੀਆਂ ਜਥੇਬੰਦੀਆਂ ਵੀ ਅੱਜ ਉਹਨਾਂ ਦੇ ਨਾਲ ਨਹੀਂ ਹੈਗੀਆਂ, ਔਰ ਰਾਜਘਾਟ ਦੇ ਵਿੱਚ ਸਿਰਫ ਆਪਣੇ MLA ਲੈ ਕੇ ਜਾ ਰਹੇ ਨੇ। ਅੱਜ ਕੈਪਟਨ ਸਾਹਿਬ ਬਿਆਨ ਦੇ ਰਹੇ ਆ ਕਿ ਜੀ ਪੂਰੇ ਹਿੰਦੁਸਤਾਨ ਦੇ ਵਿੱਚ ਰੌਲਾ ਰੱਪਾ ਪੈ ਜਾਊਗਾ, ਮਾਹੌਲ ਖਰਾਬ ਹੋ ਜਾਊਗਾ। ਦਰਅਸਲ ਉਹ ਇੱਕ ਪੋਲੀਟੀਕਲ ਗੇਮ ਖੇਡ ਰਹੇ ਆ, ਉਹ ਹਿੰਦੁਸਤਾਨ ਦਾ ਆਪਣੇ ਆਪ ਨੂੰ ਇੱਕ ਨੇਤਾ ਜਿਹੜਾ ਹੈ ਉਹ ਖੜਾ ਕਰਨਾ ਚਾਹੁੰਦੇ ਆ ਰਾਹੁਲ ਗਾਂਧੀ ਦੇ ਮੁਕਾਬਲੇ। ਚਲੋ ਠੀਕ ਹੈ, ਤੁਸੀਂ ਬੜੀ ਵਧੀਆ ਪੋਲੀਟੀਕਲ ਸਟੇਟਮੈਂਟ ਦਿੱਤੀ ਦਿਵਾਣਾ ਮਿਤਰੋੜਾ ਜੀ, ਮੈਂ ਵਾਪਸ ਆਊਂਗਾ ਸਰ ਤੁਹਾਡੇ ਕੋਲੇ, ਪੋਲੀਟੀਕਲ ਸਕੋਰ ਆਪਾਂ ਜੇ ਕਰਨੇ ਆ ਤਾਂ ਆਪਾਂ ਇਹਦੇ ਕਰਾਂਗੇ। ਕੁਲਤਾਰ ਸਿੰਘ ਸੰਧਵਾ, ਕੁਲਤਾਰ ਸਿੰਘ ਸੰਧਵਾ, ਤੁਸੀਂ ਕੈਪਟਨ ਅਮਰਿੰਦਰ ਸਿੰਘ ਦਾ ਜਿਹੜੀ ਰਣਨੀਤੀ ਆ, ਜਿਹੜਾ ਪਲਾਨ ਆਊਟ ਆ, ਉਸ ਦੇ ਵਿੱਚ ਤੁਸੀਂ ਇਸ ਵਕਤ ਬੁਰੀ ਤਰ੍ਹਾਂ ਘਿਰ ਚੁੱਕੇ ਹੋ, ਤੁਹਾਨੂੰ ਸਮਝ ਨਹੀਂ ਆ ਰਿਹਾ ਜਾਈਏ ਕਿੱਧਰ ਅਸੀਂ? ਕੁਲਤਾਰ ਸਿੰਧਵਾ ਦੇਖੋ ਜੀ, ਐਸੀ ਕੋਈ ਗੱਲ ਨਹੀਂ ਹੈ, ਸਾਨੂੰ ਤਾਂ ਅਸੀਂ ਤਾਂ ਪਹਿਲੇ ਦਿਨ ਤੋਂ ਹੀ ਕਲੀਅਰ ਕੀਤਾ ਹੋਇਆ ਵੀ ਅਸੀਂ ਜਾਣਾ ਕਿੱਧਰ ਹੈ। ਅਸੀਂ ਜਿਹੜਾ ਇਹ ਐਜੂਕੇਸ਼ਨ ਚੱਲ ਰਿਹਾ, ਸਾਡੀਆਂ ਜਥੇਬੰਦੀਆਂ ਜਾਂ ਕਿਸਾਨ ਮਜ਼ਦੂਰ ਜਥੇਬੰਦੀਆਂ ਚਲਾ ਰਹੀਆਂ, ਉਹਨਾਂ ਦੇ ਲੀਡਰ ਚਲਾ ਰਹੇ, ਅਸੀਂ ਉਹਨਾਂ ਨੂੰ ਫੋਲੋ ਕਰਨਾ, ਇਹ ਸਾਨੂੰ ਪੂਰੀ ਤਰ੍ਹਾਂ ਸਮਝ ਹੈ। ਉਹ ਬੋਲਣਗੇ ਤੇ ਅਸੀਂ ਸੁਣਾਂਗੇ ਤੇ ਕਰਾਂਗੇ, ਇਹ ਸਾਨੂੰ ਬਿਲਕੁਲ ਕਲੀਅਰ ਹੈ। ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ, ਜਿਹੜੇ ਮਾਣਯੋਗ ਮੁੱਖ ਮੰਤਰੀ ਨੇ ਪੰਜਾਬ ਦੇ, ਉਹਨਾਂ ਦਾ ਹਾਲ ਇਹ ਹੈ ਵੀ ਵੇਲੇ ਦਾ ਕੰਮ ਤੇ ਕਵੇਲੇ ਦੀਆਂ ਟੱਕਰਾਂ। ਤੁਸੀਂ ਇਹ ਦੇਖੋ ਵੀ ਜਦੋਂ ਹਾਈ ਪਾਵਰਡ ਕਮੇਟੀ ਦੀਆਂ ਮੀਟਿੰਗਾਂ ਹੁੰਦੀਆਂ ਉਦੋਂ ਤਾਂ ਉੱਥੇ ਐਸਟ ਦੇ ਆਉਂਦੇ ਆ, ਠੀਕ ਹੈ ਜੀ। ਇਹ ਜਿਹੜੇ ਕੰਮ ਅੱਜ ਕਰ ਰਹੇ ਆ, ਅਸੀਂ 17 ਫਰਵਰੀ ਨੂੰ ਇਹਨਾਂ ਨੂੰ ਕਿਹਾ ਸੀ, 17 ਫਰਵਰੀ ਨੂੰ ਰਾਜੇਵਾਲ ਸਾਹਿਬ ਨੇ ਇੱਕ ਮੀਟਿੰਗ ਬੁਲਾਈ ਸੀ ਕਿਸਾਨਾਂ ਦੀ, ਉਹਦੇ 'ਚ ਪੋਲੀਟੀਕਲ ਪਾਰਟੀਆਂ ਵੀ ਬੁਲਾਈਆਂ ਸੀ। ਕਾਂਗਰਸ ਵੱਲੋਂ ਇਹਨਾਂ ਦੇ ਜਿਹੜੇ ਪ੍ਰਦੇਸ਼ ਦੇ ਪ੍ਰਧਾਨ ਨੇ ਸ਼੍ਰੀ ਸੁਨੀਲ ਜਾਖੜ ਜੀ ਤੇ ਸਰਦਾਰ ਕੁਲਜੀਤ ਸਿੰਘ ਜੀ ਨਾਗਰਾ, ਮਾਣਯੋਗ MLA ਸਾਹਿਬ ਕਾਂਗਰਸ ਵੱਲੋਂ ਆਏ ਸੀ। ਮੈਂ ਤੇ ਮੇਰੇ ਨਾਲ 2 ਮਾਣਯੋਗ ਵਿਧਾਇਕ ਸਾਹਿਬ ਹੋਰ ਸਨ, ਸਰਦਾਰ ਮਨਜੀਤ ਸਿੰਘ ਬਿਲਾਸਪੁਰ ਤੇ ਕੁਲਵੰਤ ਸਿੰਘ ਜੀ ਪੰਡੋਰੀ ਸਾਹਿਬ, ਉਹ ਆਮ ਆਦਮੀ ਪਾਰਟੀ ਵੱਲੋਂ ਸੀ, ਤੇ ਅਕਾਲੀ ਦਲ ਵੱਲੋਂ ਸਰਦਾਰ ਭੁੰਦੜ ਜੀ ਤੇ ਡਾਕਟਰ ਚੀਮਾ ਜੀ ਤੇ ਇੱਕ ਹੋਰ ਸਨ, ਮੇਰੇ ਯਾਦ ਹੀ ਸ਼ਾਇਦ ਗੁਰੂ ਸਾਹਿਬ ਸਨ ਜਾਂ ਕੋਈ ਹੋਰ, ਜੇ ਇਹਨਾਂ ਨੂੰ ਯਾਦ ਹੋਊਗਾ ਜਾਂ ਤੁਹਾਨੂੰ ਯਾਦ ਹੋਣਾ ਤੁਸੀਂ ਦੱਸ ਦਿਓਗੇ। 17 ਫਰਵਰੀ ਨੂੰ ਇਹ ਗੱਲ ਕੀਤੀ ਗਈ ਸੀ, ਔਰ ਉੱਥੇ ਮੇਜ ਤੇ ਹੱਥ ਮਾਰ ਕੇ ਜਾਖੜ ਸਾਹਿਬ ਨੇ ਗੱਲ ਕਹੀ ਵੀ MSP ਗਈ, MSP ਗਈ, ਕਾਰਪੋਰੇਟ ਆਏ ਤੇ ਆਪਾਂ ਇਹਦਾ ਵਿਰੋਧ ਕਰਨਾ ਹੈ। ਅਸੀਂ ਯੂਨੈਨੀਮਸਲੀ ਇਹ ਕੀਤਾ ਸੀ ਵੀ ਆਉਣ ਵਾਲੇ ਸੈਸ਼ਨ ਦੇ ਵਿੱਚ 2 ਦਿਨ ਦਾ ਨਹੀਂ ਤਾਂ 1 ਦਿਨ ਦਾ ਸੈਸ਼ਨ ਹੋਏਗਾ, ਪੂਰੀ ਡਿਸਕਸ਼ਨ ਐਗਰੀਕਲਚਰ ਤੇ ਰੱਖੀ ਜਾਏਗੀ। ਤੇ ਜਦੋਂ ਉਹ ਸੈਸ਼ਨ ਹੋਇਆ ਉਹਦੇ ਵਿੱਚ ਕਿਸੇ ਨੇ ਗੱਲ ਹੀ ਨਹੀਂ ਕੀਤੀ। ਮੈਂ ਉੱਠ ਕੇ ਨਾਗਰਾ ਸਾਹਿਬ ਨੂੰ ਜਦੋਂ ਉੱਥੇ ਸੈਸ਼ਨ ਉੱਠਿਆ ਉਦੋਂ ਆਪਣਾ ਸਥਗਿਤ ਕੀਤਾ ਕੁਝ ਦੇਰ ਲਈ ਸਪੀਕਰ ਸਾਹਿਬ ਨੇ, ਤੇ ਮੈਂ ਨਾਗਰਾ ਸਾਹਿਬ ਨੂੰ ਕਿਹਾ, ਮੈਂ ਕਿਹਾ ਯਾਰ ਤੁਸੀਂ ਵਾਅਦਾ ਕਰਕੇ ਆਏ ਹੋ, ਆਪਾਂ ਕਿਰਪਾ ਕਰਕੇ ਹੁਣ ਡਿਸਕਸ਼ਨ ਕਰਾਈਏ 1 ਦਿਨ ਦੀ। ਉਹ ਕਹਿੰਦੇ ਜੀ ਤੁਸੀਂ ਬੋਲੋ। ਮੈਂ ਬੋਲਿਆ, ਮੈਂ ਪੂਰਾ ਉੱਥੇ ਰੌਲਾ ਪਾਇਆ। CM ਸਾਹਿਬ ਨੇ ਸਿਰਫ ਇਕੱਲਾ ਇੱਕ ਇੰਨੀ ਗੱਲ ਕੀਤੀ ਕਿ MSP ਨੂੰ ਆਪਾਂ ਕਦੇ ਨਹੀਂ ਜਾਣ ਦੇਵਾਂਗੇ। ਮੈਂ ਕਿਹਾ ਤੁਸੀਂ ਪਹਿਲਾਂ ਸਾਰਾ ਮਾਈਂਡ ਤਾਂ ਬਣਾਓ, ਤੁਸੀਂ ਡਿਸਕਸ਼ਨ ਤਾਂ ਕਰਾਓ, ਇਹ ਲੜਾਈ ਨੂੰ ਕਿਸ ਤਰ੍ਹਾਂ ਲੜਨਾ ਉਹਦੇ ਬਾਰੇ ਕੋਈ ਤਿਆਰੀ ਤਾਂ ਕਰੋ। ਪਰ ਉਹਨਾਂ ਨੂੰ ਡਰ ਸੀ ED ਦਾ, ਊੜਾ ਐੜਾ ED, ਉਹ ਨਹੀਂ ਕੀਤਾ ਉਹਨਾਂ ਨੇ।
ਜਦੋਂ ਤੱਕ ਸਾਰਾ ਕੁਝ ਕੰਪਲੀਟ ਨਹੀਂ ਹੋ ਗਿਆ ਉਦੋਂ ਤੱਕ ਕੀਤਾ ਹੀ ਕੱਖ ਨਹੀਂ। ਠੀਕ ਹੈ, ਹੁਣ ਤਾਂ ਆਪਦਾ ਜਿਹੜਾ ਨਾ ਮਾਸ ਬਚਾਉਣ ਵਾਸਤੇ ਇਸ ਨਿਰੀ ਡਰਾਮੇਬਾਜ਼ੀ ਆ ਔਰ ਪੰਜਾਬ ਦੇ ਲੋਕ ਹੁਣ ਡਰਾਮੇਬਾਜ਼ੀ ਚ ਨਹੀਂ ਆਉਣਗੇ। चलो ठीक है, मैं थोड़ा ब्रेक लगा को दर्शूंगा। ठीक है, ड्रामेबाजी कर रहे ने हुन बता, मैं थोड़ा ब्रेक लगे वापस आऊंगा सर, वापस आऊंगा। ड्रामेबाजी हो रही है, इल्जामे लग रहे हैं, पर कुल मिला के सवाल जिहड़ा पंजाब दी होंदा चुका जा रहा है, इस संदर्भ दे विचाले सवाल जिहड़ा सियासी पार्टियां वल्लों जो साढ़े अगे पेश किया जा रहा वो 2022 दा रोड मैप पेश किया जा रहा है। जे 2022 नूं सामने रख के ये सियासी धिर इस किसान अंदोलन नूं चलाउणगियां तां शायद इन्हां दा नुकसान हो सकता। ब्रेक तों वापस आ रहा, राजघाट तो राजनीति का किहड़ा रोड मैप तैयार करन चलिया कैप्टन? मैं आ रहा सर, आ रहा एक मिनट, मैं डॉक्टर गर्ग तो थोड़ा कमेंट ले लवा, उस तो बाद मैं आऊँगा थोड़े को। डॉक्टर गर्ग सर, 21 अक्तूबर को इन्होंने राष्ट्रपति भवन में पत्र भेजा जो सरकार दावा कर रही है, 29 अक्तूबर को मुड़ याद पत्र भेजा गया, उस तो बाद फिर इन्होंने उसनों याद करवाते हुए फिर इन्होंने गुजारिश की है। डॉक्टर गर्ग, ये सिर्फ तुहानू राजनीति नज़र आ रही है जां कुछ संजीदगी नज़र आ रही है? देखो दोनों गल्लां हैगियां ने, इहदे च पहली गल पंजाब सरकार नूं असीं इहनूं कहीए वी सिर्फ राजनीति है, मैनूं लगदा पंजाब नाल धक्का इह, कांग्रेस की करदी है, आप की करदी है, बीजेपी की करदी है, अकाली की करदे ने, इह मेरा कंसर्न नहीं है। पंजाब दा सीएम है, उह सीएम चंगा है माड़ा है जो मर्जी है, उह राष्ट्रपति देश दे ने, उहनां तों समां मंगदे ने, उहने ड्यूटी बंदे समां देणा, लेट देन जद मर्जी देन, ना करना ये पंजाब की तुहीन है, ये सीएम की नहीं है। पार्टियां जिहड़ियां ने आपदे स्कोर सैटल करी जान, जिहड़े नूं कौरवां पांडवां की लड़ाई नहीं बनाउणा चाहीदा। दूजा सवाल यह है, दो मिनिस्टर सेंटर दे कहिंदे असीं सीएम नूं नहीं मिलना, जे केंद्र जिहो जिहियां नीतियां ते चल रहा है, जिस तरीके नाल पंजाब नूं रेलां बंद करतियां, पहला बहाना लाया भी किसान जिहड़े इन्हां ने धरने मारे हुए ने, किसानां ने खाली करता रेलां बंद करतियां, फिर चिट्ठी लिखते हैं गोयल साहब कि जी ये खतरे साडे ड्राइवरां नूं, एक जगह ते हमला होया दिखाउण, एक डब्बे ते हमला होया दिखाउण, एक वारी हमला होया दिखाउण, मतलब सीधा साफ है जिन्हां ने आजादी की लड़ाई च कोई कुर्बानी नहीं करी उन्हां दे हत्थ च अज देश है। उन्हां नूं मैनूं लगदा तजर्बा भी नहीं आ रहा भी ये कई बार पुट्ठा पैंदा हुंदा है। ताकत दा हंकार, ये ताकत दा हंकार है। पंजाब एक ऐसा सूबा है जिहड़ा सरहदी सूबा है, जिहड़ा इतिहासक तौर उत्ते बहुत इंपोर्टेंट है, कश्मीर दे नाल लगदा है, यह मैनूं इह लगदा वो हंकार चों सारा ऑपरेट कर रहा, पर वो हंकार क्यों आया? अकाली दल अज कह रहा है, अकाली दल जिते बीबा हरसिमरत कौर बादल जी अस्तीफा देने वास्ते मिलन गए सी ना, वो पीए ने अस्तीफा लेके कहता सी बीबी जा बाहर, प्राइम मिनिस्टर साहब कोल टाइम नहीं है, ਉਦੇ ਇਹਨਾਂ ਨੂੰ ਕਿਉਂ ਨਹੀਂ ਇਤਰਾਜ ਆ ਵੀ ਜਿਹੜੇ ਪ੍ਰਾਈਮ ਮਿਨਿਸਟਰ ਐਸੇ ਨੇ ਜਿਹੜੇ ਆਪਦਾ ਇੱਕ ਮਹੀਨਾ ਕਹਿੰਦਾ ਅਸਤੀਫਾ ਵੀ ਦੇਣਾ ਆ, ਕਹਿੰਦੇ ਸੱਜਣ ਛੱਡੇ ਰੰਗ ਸਿਓ ਫਿਰ ਮਿਲਣ ਕੀ ਆਸ। ਜਿਹੜਾ ਇੱਕ ਮਿੰਟ ਜੀ ਮੈਂ ਪੂਰੀ ਕਰਨਾ, ਜਿਹੜਾ ਮੰਤਰੀ ਤੁਹਾਡਾ ਚਾਹੇ ਅਸਤੀਫਾ ਦੇਣਾ ਆ, ਤੁਹਾਡਾ ਮਤ ਭੇਜਣੇ, ਤੁਹਾਡੇ ਮਿਲਣ ਆਇਆ, ਤੇ ਤੁਸੀਂ ਇੰਨੀ ਕੜਸੀ ਨਹੀਂ ਰੱਖਦੇ? ਤੁਹਾਨੂੰ ਤੁਸੀਂ ਇੰਨਾ ਇੰਨਾ ਜਿਹੜਾ ਸਾਡਾ ਸ੍ਰਿਸ਼ਟਾਚਾਰ ਉਹੀ ਖਤਮ ਕਰਤਾ। ਇੱਥੇ ਪਾਰਟੀਆਂ ਆਪ ਵਾਲੇ ਹੁਣ ਕਹਿੰਦੇ ਨੇ, ਸਾਡੇ ਦੋਸਤ ਨੇ ਕੁਲਤਾਰ ਸਿੰਘ ਸੰਧਵਾ ਜੀ, 2022 ਨੂੰ ਕੱਲੇ ਨੂੰ ਧਿਆਨ 'ਚ ਨਾ ਰੱਖ ਕੇ ਲੜੋ, ਪੰਜਾਬ ਦੀ ਲੜਾਈ ਲੜੋ, ਅੱਜ ਪੰਜਾਬ ਮਰ ਰਿਹਾ, ਅੱਜ ਮੁੜ ਕੇ, ਪਹਿਲਾਂ ਵੀ 35-36 ਸਾਲ ਬਾਅਦ ਪੰਜਾਬ ਦਾ ਘਾਣ ਹੋਇਆ ਸੀ, ਹੁਣ ਮੁੜ ਕੇ 36 ਸਾਲ ਹੋ ਚੁੱਕੇ ਨੇ, ਇਹ ਸੈਕਿੰਡ ਟ੍ਰਿਪ ਆ ਰਿਹਾ, ਇਹ ਪੰਜਾਬ ਨੂੰ ਇਹ ਫੈਸਲਾ। ਮੈਂ ਹੁਣ ਕਹਿਣਾ ਕੇਂਦਰ ਦਾ ਵੀ ਇਹਨਾਂ ਨੂੰ ਸਬਕ ਸਿਖਾਵਾਂਗੇ, ਕਿਉਂਕਿ ਇੱਕ ਬਾਇਸ ਕ੍ਰੀਏਟ ਕਰਿਆ ਹੋਇਆ ਕਿ ਪੰਜਾਬੀ ਵਿਸ਼ੇਸ਼ ਕਰਕੇ ਸਿੱਖੋ, ਵੀ ਇਹਨਾਂ ਨੂੰ ਜਿੰਨਾ ਚਿਰ ਡੰਡੇ ਨਾਲ ਸੂਤ ਨਹੀਂ ਕਰਦੇ ਇਹ ਸਿੱਧੇ ਨਹੀਂ ਹੁੰਦੇ, ਪੰਜਾਬੀ ਕਦੇ ਵੀ ਸਿੱਧੇ ਨਹੀਂ ਹੋਏ, ਔਰ ਡੰਡੇ ਬਥੇਰਿਆਂ ਨੇ ਚਲਾਏ ਨੇ। ਸੋ ਇਸ ਕਰਕੇ ਅੱਜ ਲੋੜ ਕੀ ਸੀ? ਲੋੜ ਸੀ ਅੱਜ ਸਟੇਟਸਮੈਨਸ਼ਿਪ ਦੀ। ਤੁਹਾਡੇ ਮਤਭੇਦ 100 ਨੇ, ਤੁਸੀਂ ਨਾ ਮੰਨੋ ਗੱਲ, ਇੱਕ ਚੀਫ ਮਿਨਿਸਟਰ ਮਿਲਣ ਆ ਰਹੇ ਨੇ, ਟਾਈਮ ਆਪਦੀ ਮਰਜ਼ੀ ਨਾਲ ਦਿਓ, ਕਹੋ ਜੀ ਇਸ ਦਿਨ ਆਓ, ਟਾਈਮ ਦਿਓ ਉਹਨਾਂ ਨੂੰ, ਮੰਤਰੀ ਨੂੰ ਮਿਲਣਾ ਚਾਹੁੰਦੇ ਟਾਈਮ ਦਿਓ, ਕਿਸਾਨਾਂ ਨੂੰ ਉੱਥੇ ਬੁਲਾ ਕੇ ਪਹਿਲਾਂ ਤਾਂ ਕਹਿਤਾ ਵੀ ਅਸੀਂ ਤੁਹਾਨੂੰ ਜੀ ਸਮਝਾਵਾਂਗੇ, ਪਹਿਲਾਂ ਤਾਂ 4 ਮੈਂਬਰਾਂ ਦੀ ਉਹਦੀ ਕਮੇਟੀ ਬਣਾਈ, ਮੈਂ ਤਾਂ ਇਹ ਰਿਪੀਟ ਕਰ ਰਿਹਾ, 4 ਮੈਂਬਰ ਦੀ ਕਮੇਟੀ ਜਿਹੜੀ ਬੀਜੇਪੀ ਦੀ ਉਰੇ ਜਾਨੀ ਸਾਹਿਬ ਦੇ ਨਾਲ ਸੀ, ਉਹਦਾ ਕਿਆ ਉਹ ਹੈ ਕਿ ਵੀ ਉਹ ਫੈਸਲਾ ਕਰ ਦੇਣਗੇ? ਕੇਂਦਰ ਦੇ ਬਿੱਲ ਨੇ ਪਾਸ ਹੋਏ ਹੋਏ ਨੇ, ਮੋਦੀ ਸਾਹਿਬ ਦਾ ਆਪਾਂ ਨੂੰ ਪਤਾ ਸਾਰਾ ਜਿੰਨਾ ਉੱਥੇ ਚੱਲਦਾ ਵੀ ਕੌਣ ਫੈਸਲੇ ਕਰਦਾ, ਉਸ ਤੋਂ ਬਾਅਦ ਦੁਬਾਰਾ ਕੀ ਹੋ ਗਿਆ? ਚਿੱਠੀ ਆ ਗਈ, ਉਹ ਕਹਿੰਦੇ ਜੀ ਅਸੀਂ ਤੁਹਾਨੂੰ ਸਮਝਾਵਾਂਗੇ। ਅਕਾਲੀ ਦਲ ਵੀ ਇਹੀ ਕਹਿੰਦਾ ਰਿਹਾ ਵੀ ਇਹਨਾਂ ਨੂੰ ਸਮਝ ਨਹੀਂ ਆਇਆ ਕਿਸਾਨਾਂ ਨੂੰ, ਜਿਵੇਂ ਕਿਸਾਨਾਂ 'ਚ ਮਾਫ਼ ਕਰਨਾ, MLA MP 'ਚ ਵੀ ਬਹੁਤ ਪੜ੍ਹੇ ਲਿਖੇ ਨੇ, ਕਿਸਾਨਾਂ ਦੇ ਵਿੱਚ MD ਡਾਕਟਰ,
ਐਮਏ ਪੀਐਚਡੀ ਕਿਸਾਨ ਅਨਪੜ੍ਹ ਨਹੀਂ ਹੈਗਾ ਅੱਜ ਦਾ ਜਿਹੜੇ ਉਹ ਲੀਡਰ ਵੀ ਨੇ ਉਹਨਾਂ ਲੀਡਰਾਂ 'ਚ ਵੀ ਬਹੁਤ ਪੜ੍ਹੇ ਲਿਖੇ ਨੇ ਠੀਕ ਹੈ ਡਟ ਕਰ ਫਿਰ ਇੱਕ ਮਿੰਟ ਬਸ ਖਤਮ ਕਰ ਲੱਗਿਆ ਫਿਰ ਜਦ ਪੜ੍ਹਾਇਆ ਉਹਨਾਂ ਨੇ ਨਾ ਕਰੀ ਚਿੱਠੀ ਲਿਖੀ ਮੈਂ ਕਹਿੰਦਾ ਵੀ ਕਿਵੇਂ ਅਸੀਂ ਬਿਊਰੋਕਰੈਟਿਕ ਸਟਾਈਲ ਮੈਂ ਸਰਕਾਰ 'ਚ ਰਿਹਾ ਸਾਰੀ ਉਮਰ ਬਿਊਰੋਕਰੈਟਿਕ ਸਟਾਈਲ 'ਚ ਪਏ ਸਰਕਾਰ ਨਾਲ ਮੀਟਿੰਗ ਕਰਾਂਗੇ ਸਰਕਾਰ ਦਾ ਮਤਲਬ ਹੈ ਕੈਬਨਿਟ ਦੇ ਵਜ਼ੀਰ ਸਰਕਾਰ ਕਦੀ ਵੀ ਕਿਉਂਕਿ ਸੈਕਟਰੀ ਟੂ ਗੌਰਮੈਂਟ ਹੈ ਗੌਰਮੈਂਟ ਕੋਈ ਹੋਰ ਹੈ ਗੌਰਮੈਂਟ ਸਾਡੀ ਇਲੈਕਟਡ ਜਿਹੜੀ ਕੈਬਨਿਟ ਹੈ ਉਹ ਐਗਜੈਕਟਿਵ ਹੈ ਜਿਹੜੀ ਦੂਜੀ ਬਿਊਰੋਕਰੈਟਿਕ ਐਗਜੈਕਟਿਵ ਹੈ ਉਹ ਤਾਂ ਉਹਦੀ ਹੈਲਪ ਕਰਨ ਵਾਸਤੇ ਹੈ ਸਾਡੇ ਲੋੜ ਕਿੱਥੇ ਸੀ ਸਾਡੀ ਲੋੜ ਹੈ ਜਦ ਅਸੀਂ ਮਿਲਣ ਤੋਂ ਨਾ ਕਰਦੇ ਹਾਂ ਉਦੋਂ ਦੋ ਹੀ ਕਾਰਨ ਹੁੰਦੇ ਨੇ ਮੈਨੂੰ ਬਲਿਊ ਸਟਾਰ ਵੇਲੇ ਯਾਦ ਹੈ ਰਾਤ ਨੂੰ ਇੰਦਰਾ ਗਾਂਧੀ ਨੇ ਭਾਸ਼ਣ ਕਰਿਆ ਵੀ ਹੁਣ ਵੀ ਮੇਰੇ ਨਾਲ ਕਰ ਲੈਣ ਮੀਟਿੰਗ ਮੇਰੀ ਵਾਈਫ ਮੈਨੂੰ ਕਹਿੰਦੀ ਮੈਂ ਗੁਰਦਾਸਪੁਰ ਪੋਸਟਡ ਸੀ ਉਹਨਾਂ ਦਿਨਾਂ 'ਚ ਅਤੇ ਮੇਰੀ ਵਾਈਫ ਕਹਿੰਦੀ ਵੀ ਉਹ ਤਾਂ ਗੱਲ ਕਰਨ 'ਤੇ ਆ ਰਹੇ ਮੈਂ ਬਿਲਕੁਲ ਨਹੀਂ ਵਾਰਨਿੰਗ ਦੇ ਰਹੇ ਨੇ ਇਹ ਕੁਛ ਹੋਏਗਾ ਔਰ ਹੋ ਗਿਆ ਅੱਜ ਵੀ ਜਾਂ ਤਾਂ ਸਟੇ ਇਹ ਮਿਲਣ ਤੋਂ ਨਾ ਤਾਂ ਕਰਦੇ ਨੇ ਜਿਹਨਾਂ ਨੇ ਕੁਛ ਕਰਨਾ ਜਾਂ ਫਿਰ ਅੰਦਰੋਂ ਡਰੇ ਹੁੰਦੇ ਨੇ ਆਰਗੂਮੈਂਟ ਕੋਈ ਹੈ ਨਹੀਂ ਜਵਾਬ ਮੈਂ ਆਰਗੂਮੈਂਟ ਸਰ ਬੀਜੇਪੀ ਦਾ ਵੀ ਆਰਗੂਮੈਂਟ ਲੈ ਲਵਾਂ ਦੀਵਾਨ ਅਹਿਮਦ ਰੋੜੀ ਤੁਸੀਂ ਇੱਕ ਇਸ਼ਾਰਾ ਕੀਤਾ ਸੀ 8 ਨਵੰਬਰ ਇਹ ਮਤਲਬ ਸਰਕਾਰ ਮਨ ਬਣਾ ਚੁੱਕੀ 8 ਨਵੰਬਰ ਤੋਂ ਬਾਅਦ ਮੀਟਿੰਗ ਸੱਦੀ ਜਾਊਗੀ ਕਿਸਾਨਾਂ ਦੇ ਨਾਲ ਗੱਲਬਾਤ ਹੋਊਗੀ ਪ੍ਰਧਾਨ ਮੰਤਰੀ ਗੱਲਬਾਤ ਕਰਨਗੇ ਜੇ ਤੁਹਾਡੇ ਕੋਲ ਪੁਖਤਾ ਜਾਣਕਾਰੀ ਹੈਗੀ ਹੈ ਦੀਵਾਨ ਅਹਿਮਦ ਰੋੜਾ ਜੀ ਫਿਰ ਦਈਓ ਨਹੀਂ ਤਾਂ ਪੋਲੀਟੀਕਲ ਸਕੋਰ ਨਾ ਕਰਿਓ ਪਲੀਜ਼ ਮੈਂ ਗਰਗ ਸਾਹਿਬ ਨੂੰ ਕਹਾਂਗਾ ਇਹ ਜਿਹੜੀ ਹੈ ਐਡਵੋਕੇਸੀ ਕਰ ਰਹੇ ਹੈ ਕਿਸਾਨ ਜਥੇਬੰਦੀ ਸਰ ਗਰਗ ਸਾਹਿਬ ਦਾ ਜਵਾਬ ਨਾ ਦਿਓ ਸਰ ਮੇਰਾ ਜਵਾਬ ਦਿਓ ਸਰ ਗਰਗ ਸਾਹਿਬ ਨੂੰ ਜਵਾਬ ਦੇਣ ਲਈ ਤੁਸੀਂ ਨਹੀਂ ਬੈਠੇ ਸਰ ਇੱਥੇ ਦੀਵਾਨ ਅਹਿਮਦ ਰੋੜਾ ਜੀ ਮੇਰਾ ਬੜਾ ਸਧਾਰਨ ਸਵਾਲ ਹੈ ਸਰ ਇੱਦਾਂ ਨਾ ਕਰੋ ਪਲੀਜ਼ ਅਮਿਤ ਰੋੜਾ ਜੀ ਮੇਰਾ ਬੜਾ ਤੁਹਾਡੇ ਜਥੇਬੰਦੀਆਂ ਨੂੰ ਤਿਆਰ ਕਰ ਲੈਣ ਤਿਆਰ ਬੈਠੀਆਂ ਮੈਂ ਕਹਿ ਰਿਹਾ ਸਰ ਕਿਸਾਨ ਜਥੇਬੰਦੀਆਂ ਤਿਆਰ ਬੈਠੀਆਂ ਤੁਸੀਂ ਸਮਾਂ ਦੱਸੋ ਸਰ ਕਿੱਥੇ ਮਿਲਣਾ ਕਦੋਂ ਮਿਲਣਾ ਕੌਣ ਮਿਲ ਰਿਹਾ ਬਿਨਾਂ ਸਿਆਸਤ ਤੋਂ ਜਿਸ ਵੇਲੇ ਮਰਜ਼ੀ ਕਿਸਾਨ ਜਥੇਬੰਦੀਆਂ ਚਾਹਣ ਉਹ ਪ੍ਰਧਾਨ ਮੰਤਰੀ ਜੀ ਨਾਲ ਮੀਟਿੰਗ ਹੋ ਸਕਦੀ ਹੈ ਇਹ ਗੱਲ ਲੋਕ ਸਭਾ ਮੈਂਬਰ ਹੰਸਰਾਜ ਹੰਸ ਜੀ ਨੇ ਵੀ ਕਹੀ ਹੈ ਔਰ ਅੱਜ ਮੈਂ ਤੁਹਾਡੇ ਚੈਨਲ ਤੇ ਵੀ ਐਲਾਨ ਕਰ ਰਿਹਾ ਹਾਂ ਸਰ ਸਰ ਜਿਹੜੇ ਉੱਥੇ MP ਬੈਠੇ ਹੈ ਕਾਂਗਰਸ ਦੇ MP ਉੱਥੇ ਬੈਠੇ ਹੈ ਉਹਨਾਂ ਤੋਂ ਕੇਂਦਰੀ ਮੰਤਰੀ ਮਿਲ ਕੇ ਰਾਜੀ ਨਹੀਂ ਸਰ ਜਸਟਿਸ ਸਿੰਘ ਜੀ ਜੋ ਗੱਲ ਗਰਗ ਸਾਹਿਬ ਕਰ ਰਿਹਾ ਬਿਲਕੁਲ ਗਲਤ ਕਰ ਰਹੇ ਆ 27 ਟਰੈਕ ਜਿਹੜੇ ਆ ਅੱਜ ਵੀ ਆਕੂਪਾਈਡ ਹੈ ਅੱਜ ਵੀ ਹੈਲਡ ਅਪ ਹੈ 27 ਟਰੈਕ ਅੱਜ ਦੀ PTC ਚੈਨਲ ਦੇਖ ਲੈਣ ਜੰਡਿਆਲੇ ਦੇ ਵਿੱਚ ਅਜੇ ਵੀ ਕਿਸਾਨ ਪੱਟੜੀਆਂ ਤੇ ਬੈਠੇ ਆ ਅੱਜ ਦੇ PTC ਚੈਨਲ ਦੀ ਨਿਊਜ਼ ਹੈ ਔਰ ਗਰਗ ਸਾਹਿਬ ਕਹਿ ਰਹੇ ਆ ਕਿ ਟਰੈਕ ਖਾਲੀ ਆ ਕਿਤੇ ਹਮਲਾ ਨਹੀਂ ਹੋਇਆ ਔਰ ਤੁਹਾਨੂੰ ਇੱਕ ਗੱਲ ਦੱਸਾਂ ਜਿਹੜੇ ਲੋਕ ਟਰੈਕ ਤੇ ਬੈਠੇ ਆ ਉਹ ਕਿੱਦਾਂ ਮਾਲ ਗੱਡੀ ਲੰਘੂਗੀ ਮੈਨੂੰ ਗਰਗ ਸਾਹਿਬ ਲੰਘਾ ਕੇ ਦਿਖਾ ਦੇਣ ਠੀਕ ਹੈ ਦੀਵਾਨ ਜੀ ਦੀਵਾਨ ਜੀ ਠੀਕ ਹੈ ਤੁਹਾਡੀ ਗੱਲ ਕੁਲਤਾਰ ਸੰਧਵਾ ਇਸ ਵਕਤ ਤੁਹਾਨੂੰ ਜੋ ਡਾਕਟਰ ਗਰਗ ਸੁਝਾਅ ਦੇ ਰਿਹਾ ਕਿ ਤੁਹਾਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਪੰਜਾਬ ਦੇ ਬਾਰੇ ਤੁਸੀਂ 2022 ਬਾਰੇ ਸੋਚ ਕੇ ਬੈਠੇ ਹੋ ਉਹਨਾਂ 'ਤੇ ਗੌਰ ਕਰਨਾ ਚਾਹੋਗੇ ਜਾਂ ਤੁਸੀਂ ਆਪਣੀ ਸਟੇਟਮੈਂਟ 'ਤੇ ਕਾਇਮ ਹੋ ਕੇ ਅਸੀਂ ਨਹੀਂ ਜਾਣਾ ਦੇਖੋ ਜੀ ਅਸੀਂ ਇਹ ਗੱਲ ਬਿਲਕੁਲ ਨਹੀਂ ਕਹੀ ਕਿ ਅਸੀਂ ਨਹੀਂ ਜਾਣਾ ਅਸੀਂ ਇਹ ਗੱਲ ਕਹੀ ਹੈ ਵੀ ਅਗਰ ਤੁਸੀਂ ਵਾਕਈ ਸੰਜੀਦਾ ਹੋ ਤਾਂ ਪ੍ਰਧਾਨ ਮੰਤਰੀ ਸਾਹਿਬ ਕੋਲ ਚੱਲੀਏ ਅਸੀਂ ਨੰਗੇ ਪੈਰੀ ਜਾਣ ਨੂੰ ਤਿਆਰ ਕੋਈ ਐਸੀ ਗੱਲ ਜਿਹੜੀ ਗੱਲ ਗਰਗ ਸਾਹਿਬ ਨੇ ਕਹੀ ਆ ਆਪਣਾ KP ਜੀ ਮੈਂ ਇਹਦੇ ਨਾਲ ਪੂਰਾ ਇਤਫਾਕ ਰੱਖਦਾ ਕਿ ਜਿਹੜਾ ਮੁੱਖ ਮੰਤਰੀ ਜਿਹੜਾ ਇੱਕ ਸਟੇਟ ਦਾ ਮੁੱਖ ਮੰਤਰੀ ਹੈ ਉਹ ਦੇਸ਼ ਦੇ ਰਾਸ਼ਟਰਪਤੀ ਕੋਲੋਂ ਟਾਈਮ ਮੰਗੇ ਮਾਣਯੋਗ ਪ੍ਰਧਾਨ ਮੰਤਰੀ ਕੋਲੋਂ ਮਾਣਯੋਗ ਰਾਸ਼ਟਰਪਤੀ ਕੋਲੋਂ ਮਾਣਯੋਗ ਸੈਂਟਰਲ ਮਿਨਿਸਟਰਾਂ ਕੋਲੋਂ ਉਹਨਾਂ ਨੂੰ ਉਹਨਾਂ ਦੀ ਡਿਊਟੀ ਬਣਦੀ ਆ ਇਹ ਪੰਜਾਬ ਦੇ ਲੋਕਾਂ ਦੀ ਗੱਲ ਲੈ ਕੇ ਜਾ ਰਹੇ ਆ ਉਹ ਭਾਵੇਂ ਕਰ ਭਾਵੇਂ ਜੋ ਮਰਜ਼ੀ ਰਹੇ ਆ ਲੇਕਿਨ ਜੇ ਸਮਾਂ ਮੰਗਦਾ ਤਾਂ ਉਹ ਪ੍ਰਾਇਓਰਟੀ ਨੇ ਮਿਲਣਾ ਚਾਹੀਦਾ ਇਹ ਉਹੀ ਗੱਲ ਆ ਜਿਸ ਤਰ੍ਹਾਂ ਕਿਸਾਨਾਂ ਨੂੰ ਬੁਲਾ ਕੇ ਬੇਇੱਜ਼ਤ ਕੀਤਾ ਗਿਆ ਇੱਥੇ ਪੰਜਾਬ ਦੇ ਲੋਕਾਂ ਨੂੰ ਵੀ ਬੇਇੱਜ਼ਤ ਕਰ ਰਹੇ ਆ ਉਹ ਭਾਵੇਂ ਉਹ ਕੋਈ ਵੀ ਇੰਨਾ ਸੱਤਾ ਦਾ ਨਸ਼ਾ ਚੰਗਾ ਨਹੀਂ ਹੁੰਦਾ ਇਹ ਮੈਂ ਤਾਂ ਕਹਿੰਦਾ ਵੀ ਇਹ BJP ਦੀ ਵੀ ਇਹ ਕੋਈ ਇਸ ਤਰ੍ਹਾਂ ਦੀ ਕਾਰਗੁਜ਼ਾਰੀ ਨਹੀਂ ਰਹੀ ਸੀ BJP ਵੀ ਇੰਨੀ ਹੰਕਾਰੀ ਕਦੇ ਵੀ ਨਹੀਂ ਹੋਈ ਸੀ BJP ਦਾ ਜਿਹੜਾ ਸਿਸਟਮ ਸੀ ਉਹਦਾ ਸਵਦੇਸ਼ੀ ਜਾਗਰਣ ਮੰਚ ਵਰਗੇ ਸਵਦੇਸ਼ੀ ਪ੍ਰੋਗਰਾਮ ਚਲਾਉਂਦੀ ਰਹੀ ਹੈ ਸੋ ਮੈਨੂੰ ਇਹ ਲੱਗਦਾ ਵੀ ਇਹ BJP ਦੇ ਵੀ ਉਲਟ ਹੋ ਗਿਆ ਉੱਥੋਂ ਨਿਕਲ ਗਿਆ ਹੁਣ ਇਕੱਲੇ ਸਿਰਫ ਅੰਬਾਨੀ ਤੇ ਅਡਾਨੀਆਂ ਦੇ ਹੱਥ 'ਚ ਰਹਿ ਗਏ ਨੇ ਇਹ ਕਾਰਪੋਰੇਟ ਦੇ ਹੱਥ 'ਚ ਖੇਡ ਰਹੇ ਪ੍ਰਧਾਨ ਮੰਤਰੀ ਸਾਹਿਬ ਔਰ ਇਹ ਦੇਸ਼ ਲਈ ਚੰਗਾ ਨਹੀਂ ਹੋਏਗਾ ਔਰ ਜਿੰਨੀ ਛੇਤੀ ਇਹਨਾਂ ਨੂੰ ਪਾਸੇ ਕਰ ਦਿੱਤਾ ਜਾਵੇ ਸੱਤਾ ਤੋਂ ਓਨਾ ਹੀ ਦੇਸ਼ ਦਾ ਭਲਾ ਹੈ ਨਹੀਂ ਇਹ ਦੇਸ਼ ਨੂੰ ਤੋੜਨ ਵੱਲ ਵਧਾ ਰਹੇ ਹੈ ਤੋੜਨ ਵੱਲ ਦੇਸ਼ ਦਾ ਨੁਕਸਾਨ ਕਰਾਉਣ ਵੱਲ ਵਧਾ ਰਹੇ ਹੈ ਠੀਕ ਹੈ 2024 ਹਾਲ ਤੁਰ ਪੈ ਸੰਧਵਾ ਠੀਕ ਠੀਕ ਹੈ ਸਰ ਮੈਂ ਆ ਰਿਹਾ ਵਾਪਸ ਆਉਂਗਾ ਮਨਪ੍ਰੀਤ ਬਣੀ ਸੰਧੂ ਮੈਂ ਆ ਰਿਹਾ ਸਰ ਅਗਲੇ ਸੈਗਮੈਂਟ ਦੇ ਅਗਲੇ ਸੈਗਮੈਂਟ ਦੇ ਤੁਹਾਡੇ ਕੋਲ ਆਉਂਗਾ ਰਾਸ਼ਟਰਪਤੀ ਨਾ ਕੈਪਟਨ ਤੁਰੇ ਕਿਹੜੇ ਰਾਹ ਬ੍ਰੇਕ ਤੋਂ ਵਾਪਸ ਆ ਕੇ ਸਾਰੇ ਸਵਾਲ ਹੋਣਗੇ ਜ਼ਰੂਰ ਬੜਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਰਾਜਘਾਟ ਤੋਂ ਰਾਜਨੀਤੀ ਦਾ ਕਿਹੜਾ ਰੋਡ ਮੈਪ ਤਿਆਰ ਕਰਨ ਚੱਲੇ ਕੈਪਟਨ ਮਨਪ੍ਰੀਤ ਬਣੀ ਸੰਧੂ ਇਸ ਵਕਤ ਕੈਪਟਨ ਅਮਰਿੰਦਰ ਸਿੰਘ ਦੇ ਲਈ ਦਿੱਕਤ ਕੀ ਹੈ ਸਭ ਤੋਂ ਵੱਡੀ ਕੇਂਦਰੀ ਮੰਤਰੀਆਂ ਵੱਲੋਂ ਨਾ ਕਰਨਾ ਰਾਸ਼ਟਰਪਤੀ ਵੱਲੋਂ ਨਾ ਕਰਨਾ
ਜਾਂ ਇੱਥੇ ਕਿਸਾਨ ਜਥੇਬੰਦੀਆਂ ਦਾ ਜਿਹੜਾ ਦਬਾਅ ਹੈਗਾ ਉਹਨਾਂ 'ਤੇ, ਉਸ ਦੇ ਵਿਚਾਲੇ ਉਹਨਾਂ ਨੂੰ ਦਿੱਲੀ ਧਰਨੇ 'ਤੇ ਜਾਣਾ ਪੈ ਰਿਹਾ? ਮਨਪ੍ਰੀਤ ਬਾਣੀ ਸੰਧੂ, ਦੇਖੋ ਗੱਲ ਇਹ ਹੈ, ਸੀਐਮ ਸਾਹਿਬ ਵੱਲੋਂ ਜੋ ਵੀ ਸਟੈਪਸ ਲਏ ਜਾ ਰਹੇ ਨੇ ਇਹ ਸਿਰਫ ਕੋਈ ਕਾਂਗਰਸ ਪਾਰਟੀ ਲਈ ਜਾਂ ਕਿਸੇ ਐਮਐਲਏਆਂ ਲਈ ਨਹੀਂ ਹੈਗੇ, ਇਹ ਪੂਰੇ ਪੰਜਾਬ ਦੇ ਉਹ ਹੈੱਡ ਨੇ ਇਸ ਟਾਈਮ, ਔਰ ਪੂਰੀ ਪੰਜਾਬ ਦੀ ਆਵਾਜ਼ ਲੈ ਕੇ ਜਾਣਾ ਚਾਹ ਰਹੇ ਨੇ ਉਹ। ਔਰ ਮੈਂ ਇਹ ਕਹਿਣਾ ਚਾਹੁੰਦਾ ਹੈ ਆਪ ਵਾਲਿਆਂ ਨੂੰ ਵੀ, ਔਰ ਅਕਾਲੀ ਦਲ ਨੂੰ ਤਾਂ ਚਲੋ ਮੈਂ ਕੰਸੀਡਰ ਹੀ ਨਹੀਂ ਕਰਦਾ ਹੈਗਾ, ਉਹ ਤਾਂ ਬੀਜੇਪੀ ਦੀ ਬੀ ਟੀਮ ਵੀ ਨਹੀਂ ਹੈ, ਉਹਨਾਂ ਦੀ ਨਾਲ ਹੀ ਨੇ, ਭਾਈਵਾਲ ਹੀ ਨੇ, ਆਪ ਵਾਲੇ ਵੀ ਜਿਹੜੇ ਨੇ ਇਹਨਾਂ ਨੂੰ ਪੰਜਾਬ ਸਰਕਾਰ ਦੀ ਸਾਥ ਦੇਣਾ ਚਾਹੀਦਾ ਹੈ, ਧਰਨੇ 'ਤੇ ਜਾਣਾ ਚਾਹੀਦਾ ਸੀਗਾ। ਅੱਜ ਦੀ ਡੇਟ 'ਚ ਜੋ ਵੀ ਪੰਜਾਬ ਦੀ ਆਵਾਜ਼ ਉਠਾ ਰਿਹਾ ਹੈ, ਉਸ ਪੰਜਾਬ ਦੀ ਆਵਾਜ਼ ਦੇ ਵਿੱਚ ਜੋ ਸੀਐਮ ਸਾਹਿਬ ਉਠਾ ਰਹੇ ਨੇ, ਜੋ ਅੱਜ ਨਾਲ ਭਾਗੀਦਾਰ ਨਹੀਂ ਹੋ ਰਿਹਾ, ਉਹ ਪੰਜਾਬ ਦੇ ਨਾਲ ਦਰੋਹ ਕਰ ਰਿਹਾ, ਪੰਜਾਬ ਦੇ ਨਾਲ ਧੋਖਾ ਕਰ ਰਿਹਾ ਹੈ, ਔਰ ਆਉਣ ਵਾਲੀਆਂ ਪੀੜ੍ਹੀਆਂ ਵੀ ਧੋਖੇਬਾਜ਼ਾਂ ਨੂੰ ਮਾਫ ਨਹੀਂ ਕਰਨਗੀਆਂ ਕੋਈ ਵੀ ਹੋਵੇ। ਕਹਿਣ ਦਾ ਮਤਲਬ ਇਹ ਹੈਗਾ ਕਿ ਅੱਜ ਪੰਜਾਬ ਦੀ ਆਵਾਜ਼ ਇੱਕ ਹੋ ਕੇ ਲੜਨ ਦੀ ਲੋੜ ਹੈਗੀ ਹੈ। ਇਹ ਪੰਜਾਬ ਨੂੰ ਲੜਾ ਰਹੇ ਨੇ, ਪੰਜਾਬ ਦੇ ਵਿੱਚ ਫੁੱਟ ਪਾ ਰਹੇ ਨੇ, ਪੰਜਾਬ ਨੂੰ ਖਰਾਬ ਕਰ ਰਹੀ ਹੈ ਸੈਂਟਰ ਦੀ ਗੌਰਮੈਂਟ। ਸੋ ਸਾਰਿਆਂ ਨੂੰ ਬੇਨਤੀ ਹੈ ਨਾਲ ਖੜੋ ਪੰਜਾਬ ਦੇ। ਅੱਜ ਦੀ ਰੇਟ ਤੁਸੀਂ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਜਾਂ ਕੇਜਰੀਵਾਲ ਦੇ ਨਾਲ ਜਾਂ ਕਿਸੇ ਹੋਰ ਦੇ ਨਾਲ ਨਹੀਂ ਖੜਨਾ, ਤੁਸੀਂ ਕਿਸਾਨਾਂ ਦੇ ਨਾਲ ਖੜਨਾ, ਪੰਜਾਬ ਦੀ ਆਵਾਜ਼ ਦੇ ਨਾਲ ਖੜਨਾ, ਪੰਜਾਬ ਦੀ ਹੋਂਦ ਦੇ ਨਾਲ ਖੜਨਾ। ਜਿਵੇਂ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ, ਬਿਲਕੁਲ ਸਹੀ ਕੀਤੀ ਹੈ, ਅੱਜ ਪੰਜਾਬ ਦੀ ਲੜਾਈ ਲੜਨ ਦਾ ਸਮਾਂ ਹੈ, ਪੰਜਾਬ ਦੀ ਲੜਾਈ ਇਕੱਠੇ ਹੋ ਕੇ ਲੜੋਂਗੇ ਤਾਂ ਜਿੱਤੋਗੇ। ਠੀਕ ਹੈ, ਦਿਵਾਨਾ ਮਿਤਰੋੜਾ, ਤੁਹਾਡੇ 'ਤੇ ਬਹੁਤ ਸਿੱਧਾ ਇਲਜ਼ਾਮ ਲੱਗ ਰਿਹਾ ਕਿ ਤੁਸੀਂ ਇੰਨੇ ਲੱਖਾਂ ਲੋਕਾਂ ਦੇ ਨੁਮਾਇੰਦਿਆਂ ਨੂੰ ਮਿਲਣ ਤੋਂ ਮਨ੍ਹਾ ਕਰ ਰਹੇ ਹੋ, ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਤੁਸੀਂ ਉਹਨੂੰ ਮਨ੍ਹਾ ਕਰਤਾ ਰਾਸ਼ਟਰਪਤੀ ਦੇ ਜ਼ਰੀਏ। ਸਰ, ਸਵਾਲ ਇਹ ਹੈਗਾ ਜਿਹੜੇ MLA ਉਹਨਾਂ ਨਾਲ ਜਾਣੇ ਹੈ ਉਹ ਇੰਨੇ ਲੱਖਾਂ ਲੋਕਾਂ ਦੇ ਨੁਮਾਇੰਦੇ ਹੈ, ਤੁਹਾਡੇ ਸਰ 2 MLA ਆਪਾਂ ਪਾਸੇ ਰੱਖ ਦਈਏ, 115 MLA ਜਿਹੜੀ ਆਵਾਜ਼ ਇੱਥੋਂ ਪਹਿਲੀ ਵਾਰ ਗਈ ਸੀ, ਹੁਣ ਠੀਕ ਹੈ ਤੁਹਾਨੂੰ ਲੱਗਦਾ ਕਿ ਵੱਖੋ ਵੱਖਰੇ ਨਜ਼ਰ ਆ ਰਿਹਾ, ਤੁਸੀਂ ਉਸ ਪੂਰੇ MLA ਜਿਹੜੇ ਉਹਨਾਂ ਦੇ ਨੁਮਾਇੰਦੇ ਹੈਗੇ ਪੰਜਾਬ ਦੇ, ਸਰ ਪੂਰੇ ਪੰਜਾਬ ਦੀ ਤੋਹੀਨ ਕਰ ਰਹੇ ਹਾਂ ਸਰ ਸੱਤਾ ਦੇ ਨਸ਼ੇ ਵਿੱਚ। ਦੀਵਾਨ ਮਿਤਰੋੜਾ, ਤੁਹਾਡੇ 'ਤੇ ਇਲਜ਼ਾਮ ਹੈ ਬਹੁਤ ਵੱਡਾ। ਐਸਾ ਹੈ KP ਸਿੰਘ ਜੀ ਕਿ ਚੁਣੇ ਹੋਏ MLA ਨੇ ਔਰ ਚੁਣੇ ਹੋਏ ਮੁੱਖ ਮੰਤਰੀ ਨੇ ਔਰ ਚੁਣੇ ਹੋਏ ਸੰਵਿਧਾਨਿਕ ਮੁੱਖ ਮੰਤਰੀ ਜਿਹੜੇ ਹੈ ਉਹ ਚੁਣੇ ਹੋਏ ਪ੍ਰਧਾਨ ਮੰਤਰੀ ਨੂੰ ਜਾ ਕੇ ਮਿਲਣ, ਉਹਨਾਂ ਦਾ ਟਾਈਮ ਲੈਣ। ਮੈਂ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨਾਲ ਸਹਿਮਤ ਹਾਂ, ਰਾਸ਼ਟਰਪਤੀ ਚੁਣਿਆ ਹੋਇਆ ਨਹੀਂ ਹੈਗਾ, ਉਹ ਐਸਾ ਹੈ ਇਹਨਾਂ MLA ਨੇ ਕੋਈ ਭੇਜਿਆ, ਉਹ ਬਿੱਲ ਕੈਬਨਿਟ ਨੇ ਪਾਸ ਕੀਤੇ ਸੰਧੂ ਸਾਹਿਬ। ਜਾਣਕਾਰੀ ਹੋਣੀ ਚਾਹੀਦੀ ਤੁਹਾਨੂੰ। ਦੂਜੀ ਗੱਲ ਜਿਹੜੀ ਸੰਧੂ ਸਾਹਿਬ ਨੇ ਕਹੀ ਕਿ ਪੰਜਾਬ ਨੂੰ ਬਚਾਉਣਾ ਹੈ, ਜੇ ਕਰਨਾ ਵਾ, ਇਹ ਕੈਪਟਨ ਸਾਹਿਬ ਦੂਜੀ ਵਾਰੀ ਮੁੱਖ ਮੰਤਰੀ ਬਣੇ ਆ, 70 ਸਾਲ ਕਾਂਗਰਸ ਸੱਤਾ ਦੇ ਵਿੱਚ ਰਹੀ ਹੈ, ਅੱਜ ਕਿਸਾਨ ਦੀ ਹਾਲਤ ਜਿਹੜੀ ਆ ਉਹ ਬਦਤਰ ਹੈ। ਪਿਛਲੇ 4 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਉਹ ਕੰਮ ਨਹੀਂ ਹੋਏ ਜੋ ਇਹਨਾਂ ਨੇ ਵਾਅਦੇ ਕੀਤੇ ਸੀ। ਸਰ, ਮੈਂ ਕਹਿ ਰਿਹਾ, ਮੈਂ ਤੁਹਾਡੇ ਨਾਲ ਖੜਾ ਦੀਵਾਨ ਮਿਤਰੋੜਾ ਜੀ, ਪਰ ਮੁੱਦਾ ਜੋ ਨਹੀਂ ਹੈਗਾ ਸਰ, ਅੱਜ ਮੁੱਦਾ ਇਹ ਹੈ, ਤੁਸੀਂ ਰਾਜਘਾਟ ਦੀ ਗੱਲ ਕਰ ਰਹੇ ਹੋ, ਰਾਜਘਾਟ ਦੀ ਗੱਲ ਟੋਟਲ ਜਿਹੜੀ ਹੈ ਇਹਨਾਂ ਦੀ ਰਾਜਨੀਤਿਕ ਡਰਾਮੇਬਾਜ਼ੀ ਹੈ ਕੈਪਟਨ ਸਾਹਿਬ ਦੀ। ਔਰ ਅੱਜ ਰਾਸ਼ਟਰਪਤੀ ਨੇ ਕਿਉਂ ਨਾ ਕਰਦੇ, ਕਿਉਂਕਿ ਠੀਕ ਹੈ ਠੀਕ ਹੈ ਦੀਵਾਨ ਅਹਿਮਦ ਰੋੜਾ ਜੀ, ਠੀਕ ਹੈ ਸਰ, ਠੀਕ ਹੈ। ਦੇਖੋ ਏਦਾਂ ਹੈ ਕਿ ਕੈਪਟਨ ਸਾਹਿਬ ਨੇ ਪੂਰੀ ਰਾਜਨੀਤੀ ਕਰ ਰਹੇ ਹੈ, ਅੱਜ ਆਮ ਆਦਮੀ ਪਾਰਟੀ ਨੇ ਕਿਉਂ ਨਾ ਕਰਤੀ। ਸਰ, ਤੁਸੀਂ ਉੱਥੇ ਹੀ ਖੜੇ ਹੋ ਸਰ, ਸਰ ਕਿਸਾਨ ਜਥੇਬੰਦੀਆਂ ਦੀ ਗੱਲ ਸੁਣਨ ਵੀ ਤੁਸੀਂ ਤਿਆਰ ਨਹੀਂ, ਮੁੱਖ ਮੰਤਰੀ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਸਰ, ਤੁਸੀਂ MLA ਕਹਿੰਦੇ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਉੱਥੇ MP ਬੈਠੇ ਸਰ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਸਰ, ਸਰ ਤੁਸੀਂ ਚਾਹੁੰਦੇ ਕੀ ਹੋ ਸਰ? ਦੀਵਾਨ ਮਿਤਰੋੜਾ ਜੀ, ਫਿਰ ਚਰੇ ਆਮ ਕਹਿ ਰਹੇ ਹਾਂ ਕਿ ਕਿਸਾਨ ਜਥੇਬੰਦੀਆਂ ਵੈਲਕਮ ਹੈ, ਜਿਸ ਵੇਲੇ ਮਰਜ਼ੀ ਆਉਣ, ਕਿਸਾਨ ਸਾਡਾ ਅੰਨਦਾਤਾ ਹੈ, ਜਿਸ ਵੇਲੇ ਮਰਜ਼ੀ ਟਾਈਮ ਲਾਣ, 8 ਤਰੀਕ ਤੋਂ ਬਾਅਦ ਪ੍ਰਧਾਨ ਮੰਤਰੀ ਜੀ ਟਾਈਮ ਦੇਣਗੇ। ਚਲੋ ਠੀਕ, ਤੁਸੀਂ ਗੱਲ ਕਹਿ ਰਹੇ ਹੋ, ਠੀਕ ਹੈ ਸਰ, ਠੀਕ ਹੈ ਠੀਕ ਹੈ, ਦੋਨੇ ਮਰੋੜੇ ਵਾਪਸ ਆਉਂਗਾ ਸਰ, ਵਾਪਸ ਆਉਂਗਾ ਸਰ, ਪਲੀਜ਼ ਇਦਾਂ ਨਾ ਕਰਿਆ ਕਰੋ, ਇਦਾਂ ਨਾ ਕਰਿਆ ਕਰੋ। ਡਾਕਟਰ ਗਰਗ ਸਰ, ਉਹ ਮੰਨ ਰਿਹਾ ਕਿ 8 ਤਰੀਕ ਤੋਂ ਬਾਅਦ ਪ੍ਰਧਾਨ ਮੰਤਰੀ ਸਾਹਿਬ ਮਿਲਣ ਨੂੰ ਤਿਆਰ ਬੈਠੇ ਆ। ਡਾਕਟਰ ਗਰਗ, ਅਸੀਂ ਇਹਨਾਂ ਦੀ ਗੱਲ ਤੇ ਯਕੀਨ ਕਰ ਲਈਏ ਜਾਂ ਨਹੀਂ? ਦੇਖੋ, ਗੱਲ ਇਹ ਇਹਨਾਂ ਦੀ ਉਹ ਗੱਲ ਹੈ ਕਿ ਸਾਰਾ ਘਰ ਤੇਰੇ ਹਵਾਲੇ, ਕੋਠੀ ਹੱਥ ਲਾਈਨਾ, ਇਹ ਜਿਹੜਾ ਇਹਨਾਂ ਦਾ ਹੈਗਾ ਨਾ ਕਹਿਣਾ, ਪਹਿਲੀ ਗੱਲ ਕਹਿਣਾ ਕਿਸਾਨ ਵਿਚੋਲੀਏ ਨੇ, ਪਹਿਲਾਂ ਕਹਿੰਦਾ ਆੜ੍ਹਤੀਏ ਵਿਚੋਲੀਏ ਨੇ, ਆੜ੍ਹਤੀਏ ਵਿਚੋਲੀਆ ਨਹੀਂ, ਉਹ ਆਪਦੀ ਆੜ੍ਹਤ ਲੈ ਰਿਹਾ, ਇਹੋ ਜਿਹੇ ਵਿਚੋਲੇ ਤਾਂ ਰਫਾਲ ਦੇ ਵਿੱਚ ਵੀ ਨੇ, ਇਹੋ ਜਿਹੇ ਵਿਚੋਲੇ ਬੋਫਰਸ ਦੇ ਵਿੱਚ ਵੀ ਸੀਗੇ,
ਇਹੋ ਜਿਹੇ ਵਿਚੋੜਦਾ ਘਰ ਕੋਈ ਖਰੀਦੇ ਤਾਂ ਵੀ ਵਿੱਚ ਵਿਚੋੜੀਆ, ਜੇ ਇਹਨੂੰ ਵਿਚੋੜੀਆ ਕਹਿੰਦੇ ਨੇ ਫਿਰ ਸਾਰੀ ਵਿਚੋੜੀਆ ਹਿੰਦੁਸਤਾਨ ਹੈ ਇਸ ਤਰੀਕੇ ਨਾਲ। ਸੋ ਇਹ ਵਿਚੋੜੀਆ ਨਹੀਂ, ਦੁਕਾਨਦਾਰ ਆਪਦਾ ਮਾਲ ਵੇਚ ਰਿਹਾ, ਉਹ ਵੀ ਆਪਦਾ ਕਮਿਸ਼ਨ ਲੈ ਰਿਹਾ ਜਾਂ ਆਪਦਾ ਪ੍ਰੋਫਿਟ ਲੈ ਰਿਹਾ, ਉਹਨੂੰ ਮਿਲਦਾ ਕਿ ਤੈਨੂੰ ਇੰਨੇ ਦੇ ਉੱਤੇ ਇੰਨੇ ਮਿਲਣਗੇ ਜਿਹੜੇ ਮਲਟੀ ਨੈਸ਼ਨਲ ਕਾਰਪੋਰੇਸ਼ਨਾਂ ਨੇ। ਇਹ ਵਿਚੋੜੀਆ ਕਹਿ ਕੇ ਪੰਜਾਬ ਦੀ ਬੇਇੱਜ਼ਤੀ ਕਰਨੀ ਹੈ। ਦੂਜੀ ਗੱਲ ਜਿੱਥੇ ਕਾਂਗਰਸ ਦਾ ਸਵਾਲ ਹੈ, 115 MLA ਨੇ ਕਾਂਗਰਸ ਨੇ ਸਾਲਾਂ ਕਿ ਇਹਨਾਂ ਨੇ ਕਿਹਾ ਸੀ ਅੱਧਾ ਘੰਟਾ ਸਾਨੂੰ ਪੜ੍ਹਨ ਦਾ ਦੇ ਦਿਉ, ਸਪੀਕਰ ਸਾਹਿਬ ਨੇ ਉਹ ਵੀ ਟਾਈਮ ਨਹੀਂ ਦਿੱਤਾ। ਮੈਂ ਕਹਾਂਗਾ ਉਹ ਵੀ ਡੈਮੋਕ੍ਰੇਸੀ ਦਾ ਇੱਕ ਆਘਾਤ ਸੀਗਾ ਕਿ ਤੁਸੀਂ ਅੱਧਾ ਘੰਟਾ ਨਹੀਂ ਦੇ ਰਹੇ ਤਿੰਨ ਬਿੱਲ ਪੜ੍ਹਨ ਨੂੰ, ਅਤੇ ਪਹਿਲਾਂ ਤੁਸੀਂ ਬਿੱਲ ਦਿੱਤੇ ਨਹੀਂ, ਮੰਨ ਲਿਆ ਤੁਹਾਡਾ ਵੀ ਅਸੀਂ ਜੀ ਤਿਆਰ ਕਰਨਾ ਸੀ, ਟਾਈਮ ਸੀ, ਐਮਰਜੈਂਸੀ ਸੀ, ਸੈਸ਼ਨ ਚੱਲਦੇ 'ਚ ਅੱਧਾ ਘੰਟਾ ਤੁਸੀਂ ਦਿੰਦੇ ਨਹੀਂ, ਅਤੇ ਤੁਸੀਂ ਕਹਿੰਦੇ ਹੋ ਕਿ ਨਾਲ ਨਾਲ ਪੜ੍ਹੀ ਜਾਓ ਅਤੇ ਟਰੀਰੀ ਬੈਂਚ ਬੋਲੀ ਜਾਣਗੇ। ਜਿਹਨੇ ਸੁਣਨਾ ਵੀ ਆ ਉਹ ਸੁਣਨਾ, ਇਹ ਤੁਹੀਨ ਹੁੰਦੀ ਹੈ ਸਾਧਨ ਦੀ ਵੀ ਇੱਕ ਪਾਸੇ ਉਹ ਪੜ੍ਹੀ ਜਾਣ, ਅਸੀਂ ਕੁਝ ਕਿਤਾਬ ਪੜ੍ਹੀ ਜਾਈਏ। ਇਹ ਵੈਸੇ ਚਾਹੀਦਾ ਨਹੀਂ ਹੈ, ਇਹ ਸੱਚਾ ਇਹ ਸਟੇਟਸਮੈਨ ਚ ਇਹ ਹੋਇਆ, ਉੱਥੇ ਨਹੀਂ ਦਿੱਤਾ। 115 ਦੇ 15 ਇਕੱਠੇ ਹੋ ਕੇ ਗਏ, ਜਦ ਉਹ ਇਕੱਠੇ ਹੋ ਗਏ ਇੱਕ ਵਾਰੀ ਉੱਥੇ ਪਾਸ ਕਰਤਾ, ਨਾਲ ਗਏ ਗਵਰਨਰ ਸਾਹਿਬ ਨੂੰ ਮਿਲੇ, ਉਦੋਂ ਬਾਅਦ ਉਹਨਾਂ ਨੂੰ ਇਕੱਠੇ ਰੱਖਣਾ ਕਾਂਗਰਸ ਦੀ ਜ਼ਿੰਮੇਵਾਰੀ ਸੀ। ਕਾਂਗਰਸ ਨੇ ਉਹ ਜ਼ਿੰਮੇਵਾਰੀ ਨਹੀਂ ਨਿਭਾਈ ਕਿਉਂਕਿ ਕਾਂਗਰਸ ਅਪਮੈਨਸ਼ਿਪ 'ਚ ਪੈ ਗਈ ਵੀ ਹੁਣ ਆਪਾਂ ਦੋਸ਼ ਦੇ ਬਣਾਈ ਤਾਂ ਆਪਾਂ ਚੁੱਕੀ ਲਾ ਲਓ, ਜਦਕਿ ਇਹ ਮਾਮਲਾ ਪੰਜਾਬ ਦਾ ਸੀ। ਜਦ ਤੁਹਾਡੇ ਨਾਲ ਉਹ ਸਾਰੇ ਚਲੇ ਗਏ, ਚੰਗੇ ਚਲੇ ਗਏ, ਮਾੜੇ ਚਲੇ ਗਏ, ਔਖੇ ਹੋ ਕੇ ਚਲੇ ਗਏ, ਸੌਖੇ ਹੋ ਕੇ, ਮਤਭੇਦ ਹੁੰਦੇ ਹੋਏ, ਉਹਨਾਂ ਨੇ ਉੱਥੇ ਬਿੱਲ ਨੂੰ ਇਹ ਨਹੀਂ ਕਿਹਾ ਵੀ ਸਾਰੇ ਬਿੱਲ ਬਿਲਕੁਲ ਠੀਕ ਨੇ, ਜੋ ਕੁਛ ਸਾਨੂੰ ਪਤਾ ਲੱਗਾ ਉਹਨਾਂ ਆਖਿਆ ਚਲੋ ਤੁਸੀਂ ਲੈ ਕੇ ਆਏ ਹੋ, ਤੁਸੀਂ ਸਾਨੂੰ ਪੜ੍ਹਨ ਦਾ ਵੀ ਟਾਈਮ ਨਹੀਂ ਦਿੱਤਾ, ਅਸੀਂ ਤੁਹਾਡੇ ਨਾਲ ਹਾਂ। ਅਗਲੀ ਗੱਲ, ਇੱਕ ਗੱਲ ਜ਼ਰੂਰ ਸਿਆਣਪ ਕਰੀ ਉਹਨਾਂ ਨੇ, ਉਹਨੇ 115 ਦੇ ਵਿੱਚ ਕਿਹਾ ਫਰਦਰ ਜਿਹੜਾ ਬਿਆਨ ਸੀ ਵੀ ਜਿਹੜੇ ਦੋ BJP ਦੇ ਨਹੀਂ ਆਏ, ਉਹਨਾਂ ਨੇ ਇਹ ਨਹੀਂ ਕਿਹਾ ਵੀ BJP ਦੇ ਸਾਡਾ ਬਾਈਕਾਟ ਕਰਕੇ, ਉਹ ਕਹਿੰਦੇ ਵੀ ਪ੍ਰੈਸ਼ਰ ਕੇਂਦਰ ਦੇ ਥੱਲੇ ਨੇ, ਉਂਝ ਤਾਂ ਸਾਡੇ ਨਾਲ ਹੀ ਨੇ। ਸੋ ਇਹ ਇੱਕ ਸਿਆਣਪ ਸੀ, ਉਸ ਸਿਆਣਪ ਨੂੰ ਅੱਗੇ ਵਧਾਉਣ ਦੀ ਲੋੜ ਸੀ, ਮੇਰਾ ਖਿਆਲ ਹੈ ਉਹ ਵਧਾਈ ਨਹੀਂ। ਜਦਕਿ ਜੇ ਮਤਭੇਦ ਸੀਗੇ ਕੈਪਟਨ ਸਾਹਿਬ ਨੂੰ ਉੱਥੇ ਜਾਣ ਤੋਂ ਪਹਿਲਾਂ ਇੱਥੇ ਇੱਕ ਜ਼ਮੀਨ ਤਿਆਰ ਕਰ ਲੈਣੀ ਚਾਹੀਦੀ ਸੀ। 3 ਵਾਰੀ ਮੀਟਿੰਗਾਂ ਬੁਲਾਉਂਦੇ, 4 ਵਾਰੀ ਬੁਲਾਉਂਦੇ ਵੀ ਯਾਰ ਆਪਾਂ ਜੋ ਮਰਜ਼ੀ ਹੋਵੇ ਅੱਜ ਪੰਜਾਬ ਦੀ ਲੜਾਈ ਹੈ। ਇਹ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਦੋਨੇ ਪਾਸੇ, ਜਿਵੇਂ ਅਸੈਂਬਲੀ 'ਚ ਫਲੋਰ ਮੈਨੇਜਮੈਂਟ ਜ਼ਰੂਰੀ ਹੁੰਦੀ ਹੈ, ਇੱਦਾਂ ਹੀ ਇੱਥੇ ਜਦ ਤੁਸੀਂ ਜਾਣਾ ਹੈ ਤੁਸੀਂ ਗੱਲਬਾਤ ਕਰਨੀ ਹੈ, ਦੂਜੀ ਧਿਰ ਤੁਹਾਡੇ ਸਾਹਮਣੇ ਅੜੀ ਖੜੀ ਹੈ। ਠੀਕ ਹੈ, ਠੀਕ ਹੈ ਡਾਕਟਰ ਸਾਹਿਬ, ਤੁਸੀਂ ਇਹ ਬੜਾ ਮਹੱਤਵਪੂਰਨ ਪੁਆਇੰਟ ਚੁੱਕਿਆ ਸਰ। ਮੈਂ ਇਸੇ ਸਵਾਲ ਨੂੰ ਕੁਲਤਾਰ ਸੰਧਵਾ ਕੋਲ ਲੈ ਕੇ ਜਾਣਾ। ਕੁਲਤਾਰ ਸੰਧਵਾ, ਮੈਂ ਆ ਰਿਹਾ ਡਾਕਟਰ ਗਰਗ ਵਾਪਸ ਆਊਂਗਾ ਸਰ। ਕੁਲਤਾਰ ਸੰਧਵਾ, ਜੋ ਡਾਕਟਰ ਗਰਗ ਨੇ ਕਿਹਾ ਕਿ 2022 ਦਾ ਇੱਕ ਜਿਹੜਾ ਰਸਤਾ ਕੈਪਟਨ ਅਮਰਿੰਦਰ ਸਿੰਘ ਨੇ ਦੇਖ ਲਿਆ, ਉਸ ਕਰਕੇ ਆਮ ਆਦਮੀ ਪਾਰਟੀ ਪਿੱਛੇ ਹਟਦੀ ਦਿਖਾਈ ਦੇ ਰਹੀ ਹੈ, ਜਾਂ ਤੁਹਾਡਾ ਕੋਈ ਹੋਰ ਨੁਕਤਾ ਸਾਹਮਣੇ ਆ ਰਿਹਾ ਕਿ ਕੈਪਟਨ ਅਮਰਿੰਦਰ ਸਿੰਘ ਤੁਹਾਨੂੰ ਹਨੇਰੇ 'ਚ ਰੱਖ ਰਿਹਾ? ਕੁਲਤਾਰ ਸੰਧਵਾ, ਦੇਖੋ ਜੀ, ਸਾਨੂੰ ਹਨੇਰੇ 'ਚ ਰੱਖਣ ਨਾ ਰੱਖਣ ਦੀ ਇਹ ਕਹਾਣੀ ਨਹੀਂ ਹੈ। ਮੈਂ ਤਾਂ ਤੁਹਾਨੂੰ ਇਹ ਗੱਲ ਕਰਦਾ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਆਦੀ ਨੇ ਇਸ ਤਰ੍ਹਾਂ ਦੇ ਗਿਮਿਕਸ ਕਰਨ ਦੀ। ਜਦੋਂ ਉਹਨਾਂ ਨੇ 2004 ਦੇ ਵਿੱਚ ਵਾਟਰ ਟਰਮੀਨੇਸ਼ਨ ਐਕਟ ਬਣਾਇਆ ਸੀ, ਜਿਹੜਾ ਉਹ ਵੀ ਇਸੇ ਤਰ੍ਹਾਂ ਦਾ ਇੱਕ ਡਰਾਮਾ ਸੀ, ਫਿਕਸ ਮੈਚ ਸੀ। ਉਹਦੇ ਨਾਲ ਫਾਇਦਾ ਹੋਣ ਦੀ ਥਾਂ ਤੇ ਨੁਕਸਾਨ ਹੋਇਆ। ਜਿਹੜਾ ਰਾਜਸਥਾਨ ਨੂੰ ਪਾਣੀ ਜਾਂਦਾ, ਜਿਹੜਾ ਹਰਿਆਣੇ ਨੂੰ ਪਾਣੀ ਜਾਂਦਾ, ਜਿਹੜਾ ਕਿ ਬਿਲਕੁਲ ਗੈਰ ਕਾਨੂੰਨੀ ਹੈ, ਰਾਈਪੇਰੀਅਨ ਐਕਟ ਦੇ ਬਿਲਕੁਲ ਖਿਲਾਫ ਹੈ, ਉਹਨੂੰ ਇਹਨਾਂ ਨੇ ਵੈਲੀਡੇਟ ਕਰਤਾ। ਉਦੋਂ ਜੇ ਉਦੋਂ ਵੀ ਇਹਨਾਂ ਨੇ ਸਟੇਟਸਮੈਨਸ਼ਿਪ ਦਿਖਾਈ ਹੁੰਦੀ ਕਾਨੂੰਨ ਸਾਰਿਆਂ ਤੋਂ, ਕੁਲਤਾਰ ਸੰਧਵਾ, ਇਹ ਕੇਂਦਰ ਨਾਲ ਫਿਕਸ ਮੈਚ ਖੇਡਦੇ ਪਏ ਆ। ਇਹ ਸੇਮ ਗੱਲ ਸਰ ਅਕਾਲੀ ਦਲ ਨੇ ਕਹੀ, ਜਾਂਦਾ ਮਤਲਬ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਸੇਮ ਪੇਜ ਤੇ ਖੜੇ ਆ। ਆਪਾਂ ਜਿਵੇਂ ਛੱਤੀਸਗੜ੍ਹ ਨੇ ਕੀਤਾ, ਅਸੀਂ ਕੁਛ ਨਾ ਕੁਛ ਤੇ ਕੰਸਟਰਕਟਿਵ ਕਰ ਹੀ ਲੈਂਦੇ ਨਾ। ਕੰਕੂਰੈਂਟ ਲਿਸਟ ਨੂੰ ਨਾ ਹੀ ਲੈਂਦੇ, ਅਸੀਂ ਸਟੇਟ ਲਿਸਟ ਵਾਲਾ ਕਾਨੂੰਨ ਬਣਾਉਂਦੇ, ਉੱਥੇ ਲੋੜ ਹੀ ਨਹੀਂ ਪੈਣੀ ਸੀ। ਅੱਛਾ, ਹੁਣ ਰਾਸ਼ਟਰਪਤੀ ਸਾਹਿਬ ਕੋਲ ਜਾਣਾ ਕੋਈ ਮਾੜੀ ਗੱਲ ਨਹੀਂ, ਜਾਣਾ ਚਾਹੀਦਾ। ਜਦੋਂ ਗਵਰਨਰ ਨੇ ਹੀ ਨਹੀਂ ਭੇਜਿਆ ਤੇ ਫਿਰ ਰਾਸ਼ਟਰਪਤੀ ਸਾਹਿਬ ਕੋਲ ਜਾਣ ਦਾ ਫਾਇਦਾ ਕੀ? ਮਾਲ ਗੱਡੀਆਂ ਦਾ ਨਾ ਚੱਲਣਾ, ਪੰਜਾਬ ਦੇ ਵਿੱਚ ਕੋਲੇ ਦੀ ਕਮੀ, ਇਸ ਤੋਂ ਇਲਾਵਾ ਜਿਹੜੇ ਕੇਂਦਰੀ ਮੰਤਰੀਆਂ ਨੂੰ ਨਾ ਮਿਲਣਾ, ਇਹ ਸਰ ਇਹ ਸਾਰੀ ਚੀਜ਼ਾਂ ਕਲੈਰੀਫਾਈ ਕਰਦੇ ਪਏ, ਕਹਿੰਦੇ ਅਸੀਂ ਸਾਰੇ ਮੁੱਦੇ ਚੁੱਕਣੇ ਆ। ਨਹੀਂ, ਮੁੱਦੇ ਚੁੱਕਣੇ ਚਾਹੀਦੇ ਨਾ, ਫਿਰ ਇਹ ਰਾਸ਼ਟਰਪਤੀ ਤਾਂ ਐਗਜ਼ੈਕਟਿਵ ਪਾਵਰ ਹੈ ਹੀ ਨਹੀਂ ਰਾਸ਼ਟਰਪਤੀ ਸਾਹਿਬ ਕੋਲੇ, ਪ੍ਰਧਾਨ ਮੰਤਰੀ ਸਾਹਿਬ ਕੋਲੇ ਆ, ਉਹਨਾਂ ਕੋਲੇ ਚੱਲੋ, ਅਸੀਂ ਸਾਰੇ ਜਾਵਾਂਗੇ ਨਾਲ, ਤੁਹਾਡੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਵੀ, ਮੈਨੂੰ ਲੱਗਦਾ ਜੇ ਉਹਨਾਂ ਨਾਲ ਗੱਲ ਕਰਾਂਗੇ ਉਹ ਵੀ ਜਾਣਗੀਆਂ। ਚਲੋ ਕੁਲਤਾਰ ਸੰਧਵਾ, ਕੁਲਤਾਰ ਸੰਧਵਾ, ਇੱਥੇ ਸਟੈਂਡ ਸਪਸ਼ਟ ਕਰ ਦਿਓ ਸਰ, ਉਹਨਾਂ ਨੇ ਸਵੇਰੇ ਜਾਣਾ, ਉਹਨਾਂ ਨੇ ਸਵੇਰੇ ਜਾਣਾ। ਕੁਲਤਾਰ ਸਿੰਘ, ਮੈਂ ਆ ਰਿਹਾ ਬਣੀ ਸੰਧੂ, ਆਮ ਆਦਮੀ ਪਾਰਟੀ ਜਾ ਰਹੀ ਜਾਂ ਨਹੀਂ ਜਾ ਰਹੀ ਸਰ? ਆਮ ਆਦਮੀ ਪਾਰਟੀ ਨੰਗੇ ਪੈਰ ਹੀ ਜਾਏਗੀ ਜਦੋਂ ਇਹ ਪ੍ਰਧਾਨ ਮੰਤਰੀ ਨੂੰ ਮਿਲ ਜਾਣਗੇ। ਜਿਹੜਾ ਰਾਜਘਾਟ ਤੇ ਧਰਨਾ, ਆਮ ਆਦਮੀ ਪਾਰਟੀ ਨਹੀਂ ਜਾ ਰਹੀ?
ਰਾਜ ਘਾਟੇ ਧਰਨੇ ਦਾ ਮਤਲਬ ਹੀ ਨੀ ਜੀ, ਉਹ ਤਾਂ ਐਵੇਂ 2022 ਦਾ ਥੀਏਟਰ ਬਣਾ ਰਹੇ ਆ ਜੀ ਕੈਪਟਨ ਅਮਰਿੰਦਰ ਸਿੰਘ ਜੀ, ਸੰਜੀਦਾ ਹੈ ਨੀ ਗੇ ਪ੍ਰਧਾਨ ਮੰਤਰੀ ਨਾਲ ਆਈ ਟੂ ਆਈ ਗੱਲ ਨੀ ਕਰ ਸਕਦੇ ਇਹ, ਕਿਉਂਕਿ ਇਹਨਾਂ ਦੇ ਵਿੱਚ ਆਪਦੀਆਂ ਕਮਜ਼ੋਰੀਆਂ ਨੇ, ਇਹਨਾਂ ਨੂੰ ਈਡੀ ਦਾ ਡਰ ਹੈ, ਇਹਨਾਂ ਨੂੰ ਕਹਾਣੀ ਤਾਂ ਇੱਥੇ ਫਸੀ ਹੋਈ ਹੈ। ਚਲੋ ਮੈਂ ਇੱਥੇ ਵਾਪਸ ਆ ਰਿਹਾ ਸਰ, ਵਾਪਸ ਆ ਰਿਹਾ 2022 ਈਡੀ ਇਹ ਸਾਰੇ ਸਵਾਲ ਸਾਹਮਣੇ ਆ ਰਹੇ ਆ। ਬ੍ਰੇਕ ਤੋਂ ਵਾਪਸ ਆ ਕੇ ਫਿਰ ਸਵਾਲ ਹੋਵੇਗਾ ਜ਼ਰੂਰ, ਕਿਸਾਨ ਅੰਦੋਲਨ ਕਿੱਥੇ ਖੜਾ, ਕਿਸਾਨ ਅੰਦੋਲਨ ਨੂੰ ਇਹ ਰਾਜਨੀਤੀ ਹੈ ਜਿਹੜੀ ਸਾਬੋਟਾਜ ਤਾਂ ਨਹੀਂ ਕਰ ਦੋਗੀ, ਤਾਰ ਪੀੜੋ ਤਾਂ ਨਹੀਂ ਕਰ ਦੋਗੀ। ਪਰ ਇੱਕ ਗੱਲ ਚੰਗੀ ਆ ਕਿਸਾਨ ਅੰਦੋਲਨ ਦੀ, ਡਾਕਟਰ ਗਰਗ ਨੇ ਵੀ ਉਸ ਗੱਲ ਨੂੰ ਅਸਟੈਬਲਿਸ਼ ਕੀਤਾ ਸੀਗਾ ਕਿ ਇਸ ਕਿਸਾਨ ਅੰਦੋਲਨ ਵਿੱਚ ਹਿੰਸਾ ਲਈ ਕੋਈ ਥਾਂ ਨਹੀਂ ਹੈਗੀ, ਅਤੇ ਸਰਕਾਰ ਦੇ ਲਈ ਇਹ ਬਹੁਤ ਵੱਡੀ ਮੁਸ਼ਕਲ ਖੜੀ ਹੋ ਗਈ ਹੈ ਕਿ ਇਹ ਕਿਸਾਨ ਅੰਦੋਲਨ ਹੈ ਜਿਹੜਾ ਗਰਾਊਂਡ 'ਤੇ ਲੜਿਆ ਜਾ ਰਿਹਾ, ਗੂਗਲ 'ਤੇ ਨਹੀਂ ਹੈਗਾ। ਇਸ ਲਈ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਟਰੋਲ ਆਰਮੀ ਹੈਗੀ ਹੈ ਉਹ ਵੀ ਅਸਫਲ ਸਾਬਤ ਹੋ ਰਹੀ ਹੈ। ਬ੍ਰੇਕ ਤੋਂ ਵਾਪਸ ਆ ਰਿਹਾ, ਅਸੀਂ ਇਹ ਪੁੱਛ ਰਹੇ ਰਾਜਘਾਟ ਤੋਂ ਰਾਜਨੀਤੀ ਦਾ ਕਿਹੜਾ ਰੋਡ ਮੈਪ ਤਿਆਰ ਕਰਨ ਚੱਲੇ ਕੈਪਟਨ। ਬਣੀ ਸੰਧੂ, ਸਵਾਲ ਬੜਾ ਸਧਾਰਨ ਹੈ, ਸਵਾਲ ਬੜਾ ਸਿੱਧਾ, ਈਡੀ ਤੋਂ ਡਰ ਲੱਗਦਾ ਇਸ ਕਰਕੇ ਪ੍ਰਧਾਨ ਮੰਤਰੀ ਦਾ ਰੁੱਖ ਨਹੀਂ ਕਰਦੇ ਕੈਪਟਨ ਅਮਰਿੰਦਰ ਸਿੰਘ? ਉਹ ਨਹੀਂ ਨਹੀਂ ਕੇ ਪੀ ਜੀ, ਕੀ ਗੱਲਾਂ ਕਰਦੇ ਨੇ ਇਹ ਵਿਚਾਰੇ ਆਮ ਆਦਮੀ ਪਾਰਟੀ ਵਾਲਿਆਂ ਦੇ, ਮੈਨੂੰ ਤਰਸ ਆਉਣ ਲੱਗ ਗਿਆ ਹੈਗਾ। ਦੇਖੋ ਇਹ ਹਵਾਈ ਗੱਲਾਂ ਜੋ ਮਰਜ਼ੀ ਕਰੀ, ਇਹਨਾਂ ਨੇ ਬਹੁਤ ਕੁਛ ਕਿਹਾ ਹੁਣੇ ਪਿਛਲੇ 2-4-5 ਮਿੰਟਾਂ 'ਚ, ਬਹੁਤ ਕੁਛ ਕਿਹਾ ਜਿਹਨੇ ਟੋਟਲੀ ਬੇਸਲੈਸ। ਇਹਨਾਂ ਨੇ ਇੱਕ ਗੱਲ ਕੀਤੀ ਹੈ ਜਿਹੜੀ ਕਿ ਮੈਟਰ ਆਫ ਰਿਕਾਰਡ ਹੈਗੀ ਹੈ, ਉਹ ਮੈਟਰ ਆਫ ਰਿਕਾਰਡ ਵੈਰੀਫਾਈ ਹੋ ਸਕਦਾ, ਔਰ ਜੇ ਪ੍ਰੂਫ, ਮੈਂ ਜਿਹੜੀ ਗੱਲ ਕਹਿਣ ਲੱਗਿਆ ਇਹ ਪ੍ਰੂਫ ਕਰ ਦੇਣ, ਅਸੀਂ ਇਹਨਾਂ ਦੀ ਸਾਰੀਆਂ ਮੰਨ ਲਾਂਗੇ ਜਿੰਨੀਆਂ ਵੀ ਹਵਾਈ ਗੱਲਾਂ ਇਹ ਕਰਦੇ ਨੇ। ਉਹ ਇਹ ਹੈ, ਕੁਲਤਾਰ ਜੀ ਨੇ ਹੁਣੇ ਗੱਲ ਕਹੀ ਸੀਗੀ ਸ਼ੁਰੂ 'ਚ ਪ੍ਰੋਗਰਾਮ ਦੇ, ਕਿ ਹਾਈ ਪਾਵਰਡ ਕਮੇਟੀਆਂ ਦੇ ਵਿੱਚ ਜਾ ਕੇ ਅਸੈਂਟ ਦੇ ਕੇ ਆਈ ਹੈ ਪੰਜਾਬ ਸਰਕਾਰ। ਜਿੰਨੀਆਂ ਵੀ ਕੁਲਤਾਰ ਜੀ ਨੇ ਗੱਲਾਂ ਕੀਤੀਆਂ ਨੇ ਉਹਨਾਂ ਦੇ ਵਿੱਚੋਂ ਮੈਟਰ ਆਫ ਰਿਕਾਰਡ ਸਿਰਫ ਇਸ ਗੱਲ ਤੇ ਪ੍ਰੂਵ ਹੁੰਦਾ ਕਿ ਉਹ ਹੈ ਕਿ ਨਹੀਂ ਹੈ ਜੋ ਇਹਨਾਂ ਨੇ ਅਲੈਜ ਕੀਤਾ, ਠੀਕ ਹੈ ਜੀ। ਬਾਕੀ ਤਾਂ ਇਹਨਾਂ ਦੀ ਬਿਲਕੁਲ ਹਵਾਈ ਗੱਲਾਂ ਨੇ ਵੀ ਬੀਜੇਪੀ ਨਾਲ ਰਲੇ ਹੋਏ ਨੇ, ਇਹ ਫਲਾਨਾ ਹੈ ਜੀ, ਇਹ ਬਾਈ ਦੀ ਤਿਆਰੀ ਕਰ ਰਹੇ ਨੇ, ਆਲ ਦਿਸ ਇਜ਼ ਆਲ ਹੇਅਰਸੇ ਐਂਡ ਦਿਸ ਇਜ਼ ਆਲ ਰਿਊਮਰ ਮੌਂਗਰਿੰਗ। ਮੈਂ ਇਹ ਕਹਿਣਾ ਚਾਹੁੰਦਾ ਇੱਕੋ ਗੱਲ ਮੈਟਰ ਆਫ ਰਿਕਾਰਡ ਹੈਗੀ ਹੈ, ਅਸੈਂਟ ਦਿੱਤੀ ਕਿ ਨਹੀਂ ਦਿੱਤੀ। ਮੈਂ ਕੁਲਤਾਰ ਜੀ ਨੂੰ, ਅਰਵਿੰਦ ਕੇਜਰੀਵਾਲ ਨੂੰ, ਭਗਵੰਤ ਮਾਨ ਨੂੰ, ਜਿਹੜਾ ਮਰਜ਼ੀ ਇਹਨਾਂ ਦਾ ਆ ਜਾਵੇ, ਉਹਨਾਂ ਨੂੰ ਇਹ ਚੈਲੰਜ ਕਰਦਾ, ਇਹ ਪ੍ਰੂਫ ਕਰ ਦੇਣ ਪੰਜਾਬ ਸਰਕਾਰ ਦੇ ਖਿਲਾਫ ਕਿ ਕਿਤੇ ਵੀ ਅਸੈਂਟ ਦਿੱਤੀ ਹੋਵੇ ਇਸ ਗੱਲ ਦੀ, ਪਹਿਲੀ ਗੱਲ। ਦੂਸਰੀ ਗੱਲ, ਇਹਨਾਂ ਹਾਈ ਪਾਵਰਡ ਮੀਟਿੰਗਸ ਦੇ ਵਿੱਚ ਕਿਤੇ ਵੀ ਆਰਡੀਨੈਂਸਿਸ ਦੇ ਬਾਰੇ, ਜਾਂ ਇਹਨਾਂ ਨੂੰ ਇਹ ਜਿਹੜੇ ਨਵੇਂ ਆਰਡੀਨੈਂਸਿਸ ਲਿਆਂਦੇ ਗਏ ਨੇ, ਕਿਤੇ ਵੀ ਉਹਨਾਂ ਮੀਟਿੰਗਾਂ ਦੇ ਵਿੱਚ ਇਹਨਾਂ ਦਾ ਜ਼ਿਕਰ ਵੀ ਹੋਇਆ ਹੋਵੇ, ਡਿਸਕਸ਼ਨ ਵੀ ਹੋਈ ਹੋਵੇ। ਠੀਕ ਹੈ ਸਰ, ਇਹ ਗੱਲਾਂ ਹਵਾਈ ਨਹੀਂ ਕਰਨੀਆਂ, ਮੈਟਰ ਆਫ ਰਿਕਾਰਡ ਹੈ। ਮਿਨਟਸ ਆਫ ਦੀ ਮੀਟਿੰਗ ਹੁੰਦੀਆਂ ਨੇ, ਇੱਕ ਮਿੰਟ ਕੇਪੀ ਜੀ, ਇੱਕ ਮਿੰਟ, ਲੈਟ ਮੀ ਕੰਪਲੀਟ। ਮਿਨਟਸ ਆਫ ਦੀ ਮੀਟਿੰਗ ਹੁੰਦੀਆਂ ਨੇ, ਹਰ ਮੀਟਿੰਗ ਰਿਕਾਰਡਡ ਹੁੰਦੀ ਹੈ। ਇਹ ਕਿਤੇ ਵੀ ਲਿਆ ਕੇ ਡਾਕੂਮੈਂਟਸ ਪ੍ਰੂਵ ਕਰ ਦੇਣ ਕਿ ਯੈਸ, ਦਿਸ ਆਰਡੀਨੈਂਸਿਸ ਵਰ ਡਿਸਕਸਡ, ਔਰ ਪੰਜਾਬ ਗਵਰਨਮੈਂਟ ਥਰੂ FM ਔਰ ਥਰੂ ਦੀ ਸੈਕਰਟਰੀ, ਇਹਨਾਂ ਨੇ ਕੋਈ ਅਸੈਂਟ ਦਿੱਤੀ ਹੋਵੇ, ਇਹ ਤਾਂ ਰਿਕਾਰਡ ਦੀ ਗੱਲ ਹੋਗੀ ਨਾ। ਠੀਕ ਠੀਕ, ਸਾਰੇ ਐਗਰੀ ਕਰੋ, ਠੀਕ ਠੀਕ, ਇਹ ਪ੍ਰੂਵ ਕਰ ਦੇਣ। ਕੁਲਤਾਰ ਸਿੰਘ, ਨਹੀਂ ਤਾਂ ਇਹ ਪੰਜਾਬ ਦੇ ਨਾਲ ਰੋਜ਼ ਦਾ ਧੋਖਾ ਕਰਨਾ ਇਹ ਬੰਦ ਕਰ ਦੇਣ। ਠੀਕ ਹੈ, ਔਰ ਇਹ ਆਮ ਆਦਮੀ ਪਾਰਟੀ ਜਿਹੜੀ ਬਾਹਲਾ ਬੋਲਦੀ ਹੈ, ਇਹਨਾਂ ਨੂੰ ਪੁੱਛੋ ਇਹ ਦਿੱਲੀ 'ਚ ਕਿਉਂ ਨਹੀਂ ਰੈਜ਼ੋਲੂਸ਼ਨ ਲੈ ਕੇ ਆਉਂਦੇ, ਦਿੱਲੀ ਸਰਕਾਰ ਦੇ ਵਿੱਚ ਲੈ ਆਉਂਦੇ। ਅਰਵਿੰਦ ਕੇਜਰੀਵਾਲ ਧਰਨੇ ਤੇ ਬਹੁਤ ਬਹਿੰਦੇ ਆ, ਧਰਨਿਆਂ ਤੋਂ ਇੱਥੋਂ ਤੱਕ ਪਹੁੰਚੇ ਆ, ਉਹ ਜਾ ਕੇ ਧਰਨਾ ਕਿਉਂ ਨਹੀਂ ਲਾਉਂਦੇ ਪ੍ਰਧਾਨ ਮੰਤਰੀ ਨਿਵਾਸ ਦੇ ਅੱਗੇ? ਦੇਖੋ ਜੀ, ਪਹਿਲੀ ਗੱਲ ਹੈ ਵੀ ਉਹ ਜਦੋਂ ਅਸੀਂ ਧਰਨਾ ਲਾਇਆ ਸੀ, ਸਾਡੇ ਧਰਨੇ ਵਿੱਚ ਆ ਕੇ ਉਹ ਸਾਡੇ ਪੰਜਾਬ ਦੀ ਮੰਗ MSP ਨੂੰ ਲੀਗਲਾਈਜ਼ ਕਰਨ, MSP ਨੂੰ ਸਾਰੇ ਦੇਸ਼ ਦੇ ਕਿਸਾਨਾਂ ਨੂੰ ਦੇਣ ਦੀ ਮੰਗ ਨੂੰ ਉਹ ਦੁਹਰਾ ਕੇ ਗਏ ਨੇ ਅਰਵਿੰਦ ਕੇਜਰੀਵਾਲ ਦੀ। ਜਿਹੜਾ ਬਿੱਲ ਲਿਆਉਣ ਦੀ ਗੱਲ ਹੈ, ਉਹ ਜਦੋਂ ਦਿੱਲੀ ਦੇ ਲੋਕ ਕਹਿਣਗੇ, ਦਿੱਲੀ ਦੇ MLA ਕਹਿਣਗੇ, ਬਿਲਕੁਲ ਲੈ ਕੇ ਆਉਣਗੇ। ਇਹਨਾਂ ਨੇ ਇੱਥੇ ਨਹੀਂ ਲਿਆਂਦਾ, ਇਹਨਾਂ ਨੇ ਇੱਥੇ ਲੰਗੜਾ ਬਿੱਲ ਲਿਆਂਦਾ, ਸੈਟਿੰਗ ਕਰਕੇ ਬਿੱਲ ਲਿਆਂਦਾ। ਔਰ ਜਿਹੜੀ ਗੱਲ ਬੰਨੀ ਜੀ ਨੇ ਕਹੀ, ਮੈਨੂੰ ਬੜੀ ਵਧੀਆ ਲੱਗੀ ਗੱਲ ਇਹਨਾਂ ਦੀ, ਵੀ ਇਹ ਪ੍ਰੂਵ ਕਰ ਦੇਣ ਸਰ ਜੀ, ਉਹ ਸੈਂਟਰ ਸਰਕਾਰ ਦੇ ਕਲਾਸੀਫਾਈਡ ਡਾਕੂਮੈਂਟਸ ਨੇ, ਉਹ ਵੀ ਜਦੋਂ ਟਾਈਮ ਆਊਗਾ ਪ੍ਰੂਵ ਕਰ ਦਿਆਂਗੇ। ਤੁਹਾਡਾ ਜਿਹੜਾ ਆਪਦਾ ਮੈਨੀਫੈਸਟੋ ਸੀ, ਉਹਦੇ ਤੁਸੀਂ ਲਿਖਿਆ ਸੀ ਕਿ ਨਹੀਂ ਲਿਖਿਆ ਸੀ ਕਿ ਅਸੀਂ ਪ੍ਰਾਈਵੇਟ ਬੈਂਕ ਨੂੰ ਲੈ ਕੇ ਆਵਾਂਗੇ, APMC ਐਕਟ ਨੂੰ ਰਿਪੀਲ ਕਰਾਂਗੇ? ਇਹ ਤਾਂ ਝੂਠ ਹੈ, ਤੁਸੀਂ ਡਿਨਾਈ ਕਰੋ ਇਸੇ। ਚਲੋ ਠੀਕ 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 ਹੈ, ਕੁਲਤਾਰ ਸਿੰਘ ਮੈਂ ਬਣੀ ਸੰਧੂ, ਕਮਾਲ ਦੀ ਗੱਲ ਹੈ। ਆਮ ਆਦਮੀ ਪਾਰਟੀ ਦੀ ਯਾਰ, ਜਸਟ ਗੋ ਐਂਡ ਸਟੱਡੀ ਯੋਰ ਮੈਨੀਫੈਸਟੋ, ਆਪਦੇ ਮੈਨੀਫੈਸਟੋ ਨੂੰ ਪੜੋ 2019 ਵਾਲੇ ਨੂੰ। ਚਲੋ ਮੈਂ, ਚਲੋ ਠੀਕ ਠੀਕ ਹੈ ਸਰ, ਜਾਣੇ ਨੇ ਚਲਦੇ ਅੰਬਾਨੀ ਨਾਲ ਹੀ ਨਾਲ। ਅੰਬਾਨੀ ਪਹਿਲਾਂ ਰਾਜੀਵ ਗਾਂਧੀ ਦਾ ਚੇਲਾ ਸੀਗਾ, ਹੁਣ ਗੁਰ ਕੇ ਤੁਹਾਡਾ ਬਣ ਗਿਆ। ਕੁਲਤਾਰ ਸਿੰਘ ਪਲੀਜ਼, ਕੁਲਤਾਰ ਸਿੰਘ ਬਣੀ ਸੰਧੂ ਇੱਕ ਮਿੰਟ ਪਲੀਜ਼ ਰੁਕ ਜਾਓ।
ਪਲੀਜ਼ ਪਲੀਜ਼ ਕੁਲਤਾਰ ਸਿੰਘ ਦਾ ਬਣੀ ਸੰਧੂ ਇੱਕ ਮਿੰਟ ਪਲੀਜ਼ ਦੀਵਾਨ ਅਮਿਤ ਅਰੋੜਾ ਆਖਰੀ ਸਵਾਲ ਤੁਹਾਨੂੰ ਕਰਨਾ ਚਾਹੁੰਦਾ ਸਰ ਦੀਵਾਨ ਅਮਿਤ ਅਰੋੜਾ ਕਿਤੇ ਇਉਂ ਤਾਂ ਨਹੀਂ ਲੱਗਦਾ ਹੈਗਾ ਕਿ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਦੀ ਕੁਰਸੀ ਛੱਡ ਦੇਣਗੇ ਅਤੇ 2022 ਦਾ ਜਿਹੜਾ ਰੋਡ ਮੈਪ ਸਾਰੇ ਕਹਿ ਰਹੇ ਹੋ ਤੁਸੀਂ ਪਲਾਨ ਉਹ ਸਾਰਾ ਕਹਿ ਰਹੇ ਹੋ ਉਸ ਤੋਂ ਪਹਿਲਾਂ ਹੀ ਕਿਤੇ ਕੈਪਟਨ ਅਮਰਿੰਦਰ ਸਿੰਘ ਆਪਣਾ ਅਸਤੀਫਾ ਦੇ ਕੇ ਅਤੇ ਬੀਜੇਪੀ ਨੂੰ ਅਤੇ ਬਾਕੀ ਧਿਰਾਂ ਨੂੰ ਦੱਸ ਦੇਣਗੇ ਕਿ ਮੈਂ ਆਹ ਕਰ ਸਕਦਾ ਇਸ ਤੋਂ ਪਹਿਲਾਂ ਹੀ ਮੈਂ ਅਸਤੀਫਾ ਦਿੱਤੇ ਹੋਏ ਦੀਵਾਨ ਅਮਿਤ ਅਰੋੜਾ ਬੀਜੇਪੀ ਨੂੰ ਕਿਤੇ ਡਾਊਟ ਤਾਂ ਨਹੀਂ ਹੈਗਾ ਕੈਪਟਨ ਸਾਹਿਬ 'ਤੇ ਦੇਖੋ ਆਸਾ ਹੈ ਕਿ ਜਿਹੜੀ ਇਹ ਕੈਪਟਨ ਸਾਹਿਬ ਪਿਛਲੇ 2-3 ਦਿਨ ਤੋਂ ਗੱਲਾਂ ਕਰ ਰਹੇ ਆ ਲੱਦਾਖ ਦੀਆਂ ਜੰਮੂ ਕਸ਼ਮੀਰ ਦੀਆਂ ਪੂਰੇ ਹਿੰਦੁਸਤਾਨ ਦੇ ਕਿਸਾਨਾਂ ਨੂੰ ਇਕੱਠੇ ਕਰਨ ਦੀਆਂ ਔਰ ਅੱਜ ਕੱਲ੍ਹ ਰਾਜਘਾਟ 'ਤੇ ਧਰਨਾ ਦੇਣ ਦੀਆਂ ਮੈਂ ਸਮਝਦਾ ਵਾਂ ਕਿ ਬਿਹਾਰ ਚੋਣਾਂ ਦੇ ਦੌਰਾਨ ਇਹ ਆਪਣੇ ਆਪ ਨੂੰ ਇਹ ਪੂਰਾ ਨੈਸ਼ਨਲ ਲੀਡਰ ਕਿਸਾਨਾਂ ਦਾ ਜਿਹੜਾ ਹੈ ਉਹ ਇੱਕ ਕਰਨਾ ਚਾਹੁੰਦੇ ਆ ਪ੍ਰੋਜੈਕਟ ਕਰਨਾ ਚਾਹੁੰਦੇ ਆ ਜਿਹੜਾ ਕਿ ਫੇਲਰ ਸਾਬਤ ਹੋਏ ਆ ਔਰ ਇਹ ਪੰਜਾਬ ਦੇ ਮਾਮਲੇ ਨੂੰ ਲੈ ਕੇ ਕੇਂਦਰ ਦੇ ਨਾਲ ਟਕਰਾਅ ਦੀ ਰਾਜਨੀਤੀ ਕਰ ਰਹੇ ਆ ਔਰ ਧਮਕੀਆਂ ਦੇ ਰਹੇ ਆ ਕਿ ਪੰਜਾਬ ਦੇ ਨੌਜਵਾਨ ਜਿਹੜੇ ਆ ਪੰਜਾਬ ਦੇ ਕਿਸਾਨ ਜਿਹੜੇ ਆ ਉਹ ਹਥਿਆਰ ਫੜ ਲੈਣਗੇ ਔਰ ਏਦਾਂ ਦੀਆਂ ਧਮਕੀਆਂ ਜੇ ਦੇਣਗੇ ਤਾਂ ਤੁਸੀਂ ਮੈਨੂੰ ਦੱਸੋ ਕਿਸ ਗਰਗ ਸਾਹਿਬ ਨੂੰ ਪੁੱਛਦਾ ਸਰ ਜੀ ਦੀਵਾਨ ਅਮਿਤ ਅਰੋੜਾ ਜੀ ਦੀਵਾਨ ਅਮਿਤ ਅਰੋੜਾ ਜੀ ਹਥਿਆਰ ਕੌਣ ਚੱਕੂਗਾ ਸਰ ਪੰਜਾਬ 'ਚ ਕੌਣ ਚੱਕੂਗਾ ਕੈਪਟਨ ਸਾਹਿਬ ਕਰ ਰਹੇ ਆ ਜਿੰਨੇ ਨਰਿੰਦਰ ਮੋਦੀ ਦੇ ਪੁਤਲੇ ਫੂਕੇ ਗਏ ਆ ਉਹ ਕਿਸਾਨਾਂ ਨੇ ਫੂਕੇ ਆ ਜਦਕਿ ਅਸਲੀਅਤ ਸੀ ਕਿ ਉਹ ਕਾਂਗਰਸੀ ਐਮਐਲਏ ਚਲੋ ਠੀਕ ਹੈ ਦੀਵਾਨ ਅਮਿਤ ਅਰੋੜਾ ਜੀ ਤੁਸੀਂ ਸਰ ਕੰਕਲੂਡਿੰਗ ਤੇ ਆ ਗਏ ਹੋ ਡਾਕਟਰ ਗਰਗ ਸਰ ਆਖਰੀ ਸਵਾਲ ਠੀਕ ਹੈ ਸਰ ਦੀਵਾਨ ਅਮਿਤ ਅਰੋੜਾ ਜੀ ਪਲੀਜ਼ ਪਲੀਜ਼ ਇਦਾਂ ਨਾ ਕਰੋ ਪਲੀਜ਼ ਇਦਾਂ ਨਾ ਕਰੋ ਪ੍ਰਧਾਨ ਮੰਤਰੀ ਸਾਹਿਬ ਨਾਰਾਜ਼ ਹੈ ਤੇ ਹੁਣ ਇਹਨਾਂ ਨੇ ਕਹਿਤਾ ਕਿ ਉਹ ਪੁਤਲੇ ਕਾਂਗਰਸ ਨੇ ਫੂਕੇ ਸੀ ਸਰ ਇਸ ਲਈ ਕਾਂਗਰਸ ਦੇ ਮੁੱਖ ਮੰਤਰੀ ਨੂੰ ਮਿਲਣ ਤੋਂ ਇਨਕਾਰੀ ਹੈ ਸਾਰੇ ਲੋਕ ਕਾਂਗਰਸ ਜਿਹੜੇ ਵਿਧਾਇਕ ਉਹਨਾਂ ਨੂੰ ਮਿਲਣ ਤੋਂ ਇਨਕਾਰੀ ਹੈ ਮਸਲਾ ਸਾਰਾ ਸਰ ਇੱਥੇ ਅੜਿਆ ਹੋਇਆ ਡਾਟ ਗਰਗ ਤੁਸੀਂ ਵੀ ਇਹੀ ਸਮਝਦੇ ਹੋ ਮੈਂ ਸਿਰਫ ਇਹਨਾਂ ਤਿੰਨਾਂ ਮੁਅੱਜ਼ਜ਼ ਮਹਿਮਾਨ ਪੋਲੀਟੀਸ਼ੀਅਨ ਨੇ ਬੜੇ ਵੱਡੇ ਬਿਜ਼ਨਸ ਅਦਾਰੇ ਨੂੰ ਚਲਾਉਣ ਵਾਲੇ ਨੇ ਅਤੇ ਮੈਂ ਤਾਂ ਕੋਈ ਪੋਲੀਟੀਸ਼ੀਅਨ ਨਹੀਂ ਹਾਂ ਇਹ ਤਿੰਨੇ ਮੈਨੂੰ ਲੱਗਦਾ ਹੈ ਤੱਥਾਂ ਤੋਂ ਪਰਾਂ ਦੀਆਂ ਕੁਛ ਗੱਲਾਂ ਕਰਦੇ ਨੇ ਸਾਨੂੰ ਤੱਥਾਂ 'ਤੇ ਮੈਂ ਪਹਿਲਾਂ ਕਾਂਗਰਸ ਦੀ ਗੱਲ ਕਰਾਂਗਾ ਮਨਪ੍ਰੀਤ ਬਾਦਲ ਜੀ ਨੇ ਖੁਦ ਕਿਹਾ ਕਿ ਮੈਂ ਬਿੱਲਾਂ 'ਤੇ ਉੱਥੇ ਆਹ ਕਹਿ ਕੇ ਆਇਆ ਹੁਣ ਜਾਂ ਤਾਂ ਉਹ ਮੀਟਿੰਗ 'ਚ ਗਏ ਹੋਣਗੇ ਕਿਸੇ 'ਚ ਮੈਨੂੰ ਤਾਂ ਪਤਾ ਨਹੀਂ ਉਹਨੇ ਕਿਹਾ ਮੈਂ ਮੀਟਿੰਗ 'ਚ ਗਿਆ ਇੱਕ 'ਚ ਪਹਿਲੀ 'ਚ ਕੋਈ ਗਿਆ ਨਹੀਂ ਸੀ ਦੂਜੀ 'ਚ ਮੈਂ ਗਿਆ ਤੀਜੀ 'ਚ ਸਾਡਾ ਸੈਕਟਰੀ ਗਿਆ ਮੈਂ ਉੱਥੇ ਆਹ ਕਹਿ ਕੇ ਆਇਆ ਉਹਨਾਂ ਦੇ ਬਿਆਨ ਹੈ ਜੇ ਬਿੱਲ ਪੇਸ਼ ਨਹੀਂ ਹੋਏ ਉਹਨਾਂ ਨੂੰ ਨਹੀਂ ਪਤਾ ਸੀ ਫਿਰ ਉਹਨਾਂ ਨੇ ਕਿਹਾ ਕਿਵੇਂ ਉਹ ਕਹਿੰਦਾ ਮੈਂ ਤੁਹਾਨੂੰ ਡਾਕੂਮੈਂਟ ਦਿਖਾਉਣਾ ਕਾਗਜ਼ ਚੱਕੇ ਖੜੇ ਸੀ ਇੱਕ ਸੰਧਵਾ ਜੀ ਕਹਿ ਰਹੇ ਅਸੈਂਸ਼ੀਅਲ ਕਮਿਊਨਿਟੀ ਐਕਟ ਜਿਹੜਾ ਪਾਸ ਕਰਿਆ ਹੈ ਜਿਹਦੇ 'ਚ ਹੋਲਡਿੰਗ ਅਲਾਓ ਕਰਤੀ ਜਿਹੜਾ 1954 ਦੇ ਵਿੱਚ ਥਰਡ ਅਮੈਂਡਮੈਂਟ ਕੌਨਸਟੀਟਿਊਸ਼ਨ ਦੀ ਹੋਈ ਸੀ ਇਹਨੂੰ ਕੰਕਰੈਂਟ ਲਿਸਟ 33 ਨੰਬਰ ਦੇ ਵਿੱਚ ਸਾਰਾ ਐਗਰੀਕਲਚਰ ਵਸਤਾਂ ਪਾਈਆਂ ਸੀ ਉਹ ਇਸ ਵਾਸਤੇ ਪਾਈਆਂ ਸੀ ਕਿ ਹੋਲਡਿੰਗ ਰੋਕਣੀ ਹੈ ਇਸ ਸਰਕਾਰ ਨੇ ਆ ਕੇ ਹੋਲਡਿੰਗ ਅਲਾਓ ਕਰਦੇ ਯੂਜ਼ ਕਰਿਆ ਉਸ ਨੂੰ ਉਹ ਐਕਟ ਉਹ ਅਮੈਂਡਮੈਂਟ ਦੀ ਧਾਰਨਾ ਦੀ ਉਲਟਾ ਹੈ ਹੋਲਡਿੰਗ ਰੋਕਣਾ ਭਾਵਰ ਨੇ ਰੋਕਣਾ ਮਨ ਮਰਜ਼ੀ ਨਾਲ ਵੇਚ ਥੋੜ੍ਹ ਪੈਦਾ ਕਰਨ ਤੋਂ ਰੋਕਣਾ ਅੱਜ ਦਿੱਲੀ ਦੇ ਵਿੱਚ ਜਿੱਦੇ ਜੇ ਅੰਬਾਨੀ ਅਡਾਨੀ ਕੋਲ ਇੰਨਾ ਪੈਸਾ ਹੈ ਕਾਰਪੋਰੇਟ ਕੋਲ ਉਹ ਸਾਰੀ ਕਣ ਖਰੀਦ ਕਹੂ ਮੈਂ ਨਹੀਂ ਵੇਚਦਾ ਦਿੱਲੀ ਦੀ ਸਰਕਾਰ ਉਹਨਾਂ ਨੂੰ ਕੱਲ੍ਹ ਨੂੰ ਬੁਰੀ ਲੱਗਣ ਲੱਗ ਗਈ ਮੋਦੀ ਸਾਹਿਬ ਨੂੰ ਅੰਬਾਨੀ ਨੂੰ ਕਹਿਣਗੇ ਯਾਰ ਇੱਥੇ ਕਣਕ ਨਾ ਭੇਜੋ ਫਿਰ ਕੀ ਕਰੋਗੇ ਸੋ ਇਸ ਕਰਕੇ ਇਹ ਜਿਹੜੇ ਬਿੱਲ ਨੇ ਜੇ ਖੇਤੀ ਦੇ ਪਾਰਕ ਦੋਨੇ ਛੱਡ ਵੀ ਦੇ ਤਾਂ ਕੋਮਨ ਮੈਨ ਨੂੰ ਨਹੀਂ ਰੋਟੀ ਲੈਣ ਦੇਣੀ ਤਿੰਗਣਾ ਪਾ ਹੋਏਗਾ ਜਨਾਬ ਜੋ ਉਹਦੇ 'ਚ ਲਿਖਿਆ 25 ਰੁਪਏ ਵਾਲਾ ਆਟਾ 75 ਰੁਪਏ ਵਿਕੇਗਾ ਲੀਗਲੀ ਉਹਨੂੰ ਕੋਈ ਰੋਕ ਨਹੀਂ ਸਕੇਗਾ ਇੱਕ ਦੂਜੀ ਗੱਲ ਜਿਹੜੀ ਅਰੋੜਾ ਸਾਹਿਬ ਕਹਿ ਰਹੇ ਨੇ ਅਰੋੜਾ ਸਾਹਿਬ ਵਾਰ ਵਾਰ ਵੀ ਉਹ ਕਿਸਾਨਾਂ ਦਾ ਨਹੀਂ ਜੀ ਕਿਸਾਨਾਂ ਨਾਲ ਗੱਲ ਕਰਨ ਨੂੰ ਤਿਆਰ ਹਾਂ ਕੋਈ ਨਹੀਂ ਰੋਕਦਾ ਕਿਸਾਨਾਂ ਜਿਵੇਂ ਤੁਸੀਂ ਕਹਿ ਚੁੱਕੇ ਹੋ ਇਹ ਕਹਿਣਾ ਕਿ ਮੋਦੀ ਮੈਂ ਕਹਾਂਗਾ ਮੈਂ ਆਪਣੀ ਮੇਰੀ 73 ਸਾਲ ਦੀ ਉਮਰ ਹੋ ਗਈ ਹੈ ਔਰ ਮੈਂ ਵਾਚ ਕਰਦਾ ਹਾਂ ਸਾਰੀ ਪੋਲੀਟਿਕਸ ਨੂੰ ਪਾਰਟੀਸਪੇਟ ਕਰਦਾ ਹਾਂ ਕਰੋਂ ਦੇ ਖਿਲਾਫ ਬੜੇ ਵੱਡੇ ਸਟਰਗਲ 'ਚ ਅਸੀਂ ਪਾਰਟੀਸਪੇਟ ਕਰਿਆ ਬੈਟਰਮੈਂਟ ਲੇਵੀ ਦੇ ਖਿਲਾਫ ਇਹਨਾਂ ਨੂੰ ਇਹ ਪਤਾ ਨਹੀਂ ਵੀ ਪਹਿਲੀ ਵਾਰੀ ਇੱਕ ਪ੍ਰਧਾਨ ਮੰਤਰੀ ਐਸੇ ਨੇ ਜਿਹਨਾਂ ਦੇ ਇੰਨੇ ਪੁਤਲੇ ਲੋਕਾਂ ਨੇ ਸਾੜੇ ਨੇ ਉਹ ਲੋਕ ਕਾਂਗਰਸੀ ਵੀ ਹੋ ਸਕਦੇ ਨੇ ਉਹ ਆਪ ਵਾਲੇ ਵੀ ਹੋ ਸਕਦੇ ਨੇ ਉਹ ਕੋਈ ਬੀਜੇਪੀ ਵੀ ਹੋ ਸਕਦੇ ਨੇ ਕਿਸਾਨਾਂ ਨੇ ਸਾੜੇ ਨੇ ਕਿਸਾਨਾਂ ਦੇ ਵਿੱਚ ਪੋਲੀਟੀਕਲ ਪਾਰਟੀਆਂ ਦੇ ਬੰਦੇ ਹੋ ਸਕਦੇ ਨੇ ਇਹਨੂੰ ਕੋਈ ਡਿਨਾਈ ਨਹੀਂ ਕਰ ਸਕਦਾ ਪਰ ਇਹ ਕਹਿਣਾ ਠੀਕ ਹੈ ਅਮਿਤ ਅਰੋੜਾ ਜੀ ਤੁਹਾਡਾ ਤੁਹਾਡੀ ਸਰ ਆਰਗੂਮੈਂਟ ਪਹਿਲਾਂ ਹੀ ਪਹੁੰਚ ਚੁੱਕਾ ਸਰ ਕੈਪਟਨ ਸਾਹਿਬ ਨੇ ਕਹਿ ਕੇ ਸੁਣਵਾਇਆ ਤੁਸੀਂ ਕਹਿ ਰਹੇ ਹੋ ਠੀਕ ਹੈ ਤੁਹਾਡੀ ਗੱਲ ਕਹਿ ਦਿੱਤੀ ਹੈ ਹੁਣ ਸਰ ਆਪਣੀ ਗੱਲ ਕਹਿ ਦਿੱਤੀ ਹੈ ਸਰ ਅਮਿਤ
ਇਦਾਂ ਨਾ ਕਰੋ ਸਰ, ਇਦਾਂ ਨਾ ਕਰੋ ਪਲੀਜ਼, ਇਦਾਂ ਨਾ ਕਰੋ। ਡਾਕਟਰ ਕਰਕੇ ਆਪਣੇ ਕੋਲ ਵਕਤ ਨਹੀਂ ਹੈ ਸਰ, ਵਕਤ ਨਹੀਂ ਹੈ। ਬਹੁਤ ਧੰਨਵਾਦ ਦਵਾਨਾ ਮਿੱਤਰ ਜੀ, ਤੁਹਾਡਾ ਵੀ ਬਹੁਤ ਧੰਨਵਾਦ। ਕੁਲਤਾਰ ਸੰਧਵਾ, ਤੁਹਾਡਾ ਵੀ ਬਹੁਤ ਧੰਨਵਾਦ। ਮਨਪ੍ਰੀਤ ਸਿੰਘ, ਬਣੀ ਸੰਧੂ, ਤੁਹਾਡਾ ਵੀ ਬਹੁਤ ਧੰਨਵਾਦ। ਡਾਕਟਰ ਕਰਕੇ, ਤੁਹਾਡਾ ਵੀ ਬਹੁਤ ਧੰਨਵਾਦ। ਸਵਾਲ ਇਹ ਹੈਗਾ, ਕੈਪਟਨ ਦੀ ਗਾਂਧੀਗਿਰੀ ਨਾਲ ਕੇਂਦਰ ਦੀ ਸਿਆਸਤ 'ਚ ਕੀ ਫਰਕ ਪਵੇਗਾ, ਪੰਜਾਬ ਵਿੱਚ ਕੀ ਫਰਕ ਪਵੇਗਾ, ਪਰ ਸਭ ਤੋਂ ਵੱਡਾ ਸਵਾਲ ਹੈ ਕਿ ਕਿਸਾਨ ਅੰਦੋਲਨ 'ਤੇ ਕੀ ਫਰਕ ਪਵੇਗਾ। ਜਿਸ ਤਰੀਕੇ ਨਾਲ ਵਿਰੋਧੀ ਧਿਰਾਂ ਨੇ ਕਿਹਾ ਕਿ 2022 ਲਈ ਕੈਪਟਨ ਸਭ ਕੁਛ ਕਰਦੇ ਪਏ ਆ, ਸਾਡਾ ਸਵਾਲ ਇੱਥੋਂ ਤੁਰਿਆ ਸੀਗਾ, ਪਰ ਸਵਾਲ ਇੱਥੇ ਆ ਕੇ ਰੁਕਿਆ ਹੈਗਾ ਕਿ ਜੇ ਪੰਜਾਬ ਦੇ ਨੁਮਾਇੰਦਿਆਂ ਨੂੰ, ਜਿਨ੍ਹਾਂ ਨੂੰ ਪੰਜਾਬੀਆਂ ਨੇ ਜਿਤਾ ਜਿਤਾ ਕੇ ਭੇਜਿਆ, ਜੇ ਉਹਨਾਂ ਨੂੰ ਮਿਲਣ ਤੋਂ ਨਾ ਹੋ ਰਹੀ ਹੈ, ਇਹਦਾ ਮਤਲਬ ਪੰਜਾਬ ਨੂੰ ਨਾ ਹੋ ਰਹੀ ਹੈ। ਜਦੋਂ ਪੰਜਾਬ ਨੂੰ ਨਾ ਹੁੰਦੀ ਹੈ, ਫਿਰ 2022 ਪਾਸੇ ਰੱਖ ਕੇ ਸੋਚਣਾ ਪਊਗਾ। ਜੇ 2022 ਹੀ ਅੱਗੇ ਰੱਖ ਕੇ ਸੋਚਣਾ, ਫਿਰ ਪੰਜਾਬ ਨੂੰ ਅੱਗੇ ਵੀ ਨਾ ਹੋਵੇਗੀ, ਹਾਂ ਨਹੀਂ ਹੋਵੇਗੀ। ਜੇ ਸਿਆਸੀ ਸਵਾਰਥਾਂ ਨੂੰ ਪਾਸੇ ਰੱਖ ਕੇ ਸੋਚਿਆ ਜਾਵੇਗਾ, ਕਿਸਾਨ ਦੇ ਬਾਰੇ ਸੋਚਿਆ ਜਾਵੇਗਾ, ਆਮ ਖਪਤਕਾਰ ਬਾਰੇ ਸੋਚਿਆ ਜਾਵੇਗਾ, ਜੇ ਪੂਰੇ ਤਰੀਕੇ ਨਾਲ ਇਸ ਪੂਰੇ ਨਜ਼ਰੀਏ ਨੂੰ ਸਮਝਿਆ ਜਾਵੇਗਾ, ਫਿਰ ਇਹ ਸਭ ਕੁਛ ਦੁਸਹਿਰੇ ਦੇ ਪੁਤਲੇ ਆ ਜਿਹੜੇ ਉਹ ਵਿੱਚ ਨਹੀਂ ਆਉਣੇ ਚਾਹੀਦੇ ਗੇ। ਸਵਾਲ ਪੰਜਾਬ ਦੀ ਹੋਂਦ ਹੈ, ਅਤੇ ਇਸੇ ਸਵਾਲ 'ਤੇ ਡਟ ਕੇ ਪਹਿਰਾ ਦੇਣਾ ਪਵੇਗਾ। ਚਾਹੇ ਤੁਸੀਂ ਰਾਜਘਾਟ ਪਹਿਰਾ ਦਿਓ, ਚਾਹੇ ਪ੍ਰਧਾਨ ਮੰਤਰੀ ਨਿਵਾਸ ਅੱਗੇ ਪਹਿਰਾ ਦਿਓ, ਪਰ ਜੇ ਤੁਸੀਂ ਪੰਜਾਬ ਦੀ ਆਵਾਮ ਦੇ ਅੱਗੇ ਪਹਿਰਾ ਨਹੀਂ ਦੇ ਸਕਦੇ, ਪੰਜਾਬ ਦੀ ਆਵਾਮ ਲਈ ਪਹਿਰਾ ਨਹੀਂ ਦੇ ਸਕਦੇ, ਫਿਰ ਤੁਹਾਡੀ ਸਿਆਸਤ 'ਤੇ ਅੱਜ ਨਹੀਂ ਤਾਂ ਕੱਲ੍ਹ ਕੁਸ਼ਚਨ ਮਾਰਕ ਜ਼ਰੂਰ ਖੜ੍ਹਾ ਹੋਵੇਗਾ। ਬਹੁਤ ਧੰਨਵਾਦ।